ਸਵਾਗਤ ਹੈ ਜੀ ਜੀ ਆਇਆਂ ਨੂੰ ਯੂ ਐੱਸ ਵਿੱਚ ਗਲੋਬਲ ਪੰਜਾਬ ਅਤੇ ਕੈਨੇਡਾ ਵਿੱਚ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਹੈਲੋ ਗਲੋਬਲ ਪੰਜਾਬ ਵਿੱਚ ਬਹੁਤ ਬਹੁਤ ਸਵਾਗਤ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ 2 ਵੀਕਸ ਲਈ ਕੰਵਰ ਸੰਧੂ ਜੀ ਇਹ ਪ੍ਰੋਗਰਾਮ ਨਹੀਂ ਕਰ ਰਹੇ, ਇਹਦੇ ਤੋਂ ਬਾਅਦ ਉਹ ਜਲਦੀ ਹਾਜ਼ਰ ਹੋਣਗੇ। ਕੱਲ੍ਹ ਅਸੀਂ ਇਹ ਪ੍ਰੋਗਰਾਮ ਆਪਣੇ ਸਰੀ ਸਟੂਡੀਓ ਤੋਂ ਕੀਤਾ ਸੀ, ਅੱਜ ਫਿਰ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਹੈਲੋ ਗਲੋਬਲ ਪੰਜਾਬ ਸਰੀ ਸਟੂਡੀਓ ਤੋਂ। ਕੱਲ੍ਹ ਅਸੀਂ ਕੁਝ ਮੁੱਦਿਆਂ ਬਾਰੇ ਗੱਲਬਾਤ ਕੀਤੀ ਸੀ, ਕੁਝ ਇਸ਼ੂਜ਼ ਉਠਾਏ ਸੀ ਕਿ 2017 ਦੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਕਿਹੜੇ ਇਸ਼ੂਜ਼ ਉੱਠਣੇ ਚਾਹੀਦੇ ਆ ਜਾਂ ਪੰਜਾਬ ਦੇ ਅਸਲੀ ਇਸ਼ੂਜ਼ ਕਿਹੜੇ ਆ। ਜਦੋਂ ਅਸੀਂ ਇਹ ਗੱਲਬਾਤ ਕਰ ਰਹੇ ਸੀ ਤਾਂ ਉਹਦੇ ਵਿੱਚੋਂ 1-2 ਗੱਲਾਂ ਸਾਹਮਣੇ ਆਈਆਂ ਸੀ। ਇੱਕ ਭਾਸ਼ਾ ਦਾ ਮੁੱਦਾ ਬਹੁਤ ਵੱਡੇ ਰੂਪ ਦੇ ਵਿੱਚ ਸਾਹਮਣੇ ਆਇਆ ਸੀ। ਅੱਜ ਬੇਸਿਕਲੀ ਅਸੀਂ ਉਸੇ ਵਿਸ਼ੇ ਦੇ ਬਾਰੇ ਗੱਲਬਾਤ ਕਰਾਂਗੇ। ਪੰਜਾਬੀ ਭਾਸ਼ਾ ਦਾ ਵਿਕਾਸ ਕਿੰਨਾ ਕੁ ਹੋਇਆ, ਪੰਜਾਬੀ ਭਾਸ਼ਾ ਜਦੋਂ ਅਸੀਂ ਇਸ ਪ੍ਰੋਗਰਾਮ ਦੀ ਗੱਲ ਵੀ ਕਰਦੇ ਹਾਂ ਹੈਲੋ ਗਲੋਬਲ ਪੰਜਾਬ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਵੱਸ ਚੁੱਕੇ ਆ, ਪੰਜਾਬ ਪੂਰੀ ਦੁਨੀਆ ਦੇ ਵਿੱਚ ਫੈਲ ਚੁੱਕਿਆ। 2 ਤਰ੍ਹਾਂ ਦੀਆਂ ਪੰਜਾਬੀ ਬਾਰੇ ਰਾਵਾਂ ਸਾਡੇ ਸਾਹਮਣੇ ਆਉਂਦੀਆਂ। ਇੱਕ ਇਹ ਕਿ ਪੰਜਾਬੀ ਭਾਸ਼ਾ ਬਹੁਤ ਜ਼ਿਆਦਾ ਵਿਕਾਸ ਕਰ ਗਈ ਆ, ਪੰਜਾਬੀ ਭਾਸ਼ਾ ਸਾਰੀ ਦੁਨੀਆ ਦੇ ਵਿੱਚ ਫੈਲ ਚੁੱਕੀ ਆ, ਇਹਦੇ ਕੋਈ ਇਹਨੂੰ ਖਤਰਾ ਨਹੀਂ ਆ। ਬਜਾਏ ਇਹਦੇ ਕਿ ਪਿੱਛੇ ਨੂੰ ਜਾਂਦੀ ਨੇ ਵਿਕਾਸ ਕੀਤਾ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਨੇ ਆਪਣੇ ਝੰਡੇ ਗੱਡੇ ਆ ਹਰ ਖੇਤਰ ਦੇ ਵਿੱਚ। ਇੱਕ ਰਾਏ ਇਹਦੇ ਬਾਰੇ ਇਹਦੇ ਤੋਂ ਬਿਲਕੁਲ ਉਲਟ ਆਉਂਦੀ ਆ, ਉਹ ਇਹ ਕਿ ਪੰਜਾਬੀ ਭਾਸ਼ਾ ਵਿਕਾਸ ਨਹੀਂ ਕਰ ਰਹੀ ਹੈ, ਪਿੱਛੇ ਨੂੰ ਜਾ ਰਹੀ ਆ, ਹੌਲੀ ਹੌਲੀ ਇਹ ਭਾਸ਼ਾ ਖਤਮ ਹੋ ਰਹੀ ਆ। ਇਹ 2 ਮੁੱਦੇ ਬੜੀ ਚਰਚਾ ਦੇ ਵਿੱਚ ਆਉਂਦੇ ਆ ਕਿ ਕੀ ਪੰਜਾਬੀ ਭਾਸ਼ਾ ਵਿਕਾਸ ਕਰ ਰਹੀ ਆ ਜਾਂ ਪੰਜਾਬੀ ਭਾਸ਼ਾ ਪਿੱਛੇ ਨੂੰ ਜਾ ਰਹੀ ਆ। ਦੋਵਾਂ ਗੱਲਾਂ ਨੂੰ ਜਦੋਂ ਅਸੀਂ ਵਿਚਾਰਦੇ ਹਾਂ, ਅਸੀਂ ਦੋਵਾਂ ਗੱਲਾਂ ਬਾਰੇ ਦੇਖਦੇ ਹਾਂ ਕਿ ਕਿਹੜਾ ਇਹਦੇ ਵਿੱਚੋਂ ਮਹੱਤਵਪੂਰਨ ਆ ਜਾਂ ਕਿਹੜੀ ਗੱਲ ਦੇ ਵਿੱਚ ਜ਼ਿਆਦਾ ਵਜ਼ਨ ਆ ਕਿਹੜੀ ਦਲੀਲ ਦੇ ਵਿੱਚ। ਜਦੋਂ ਅਸੀਂ ਇਹਦੀ ਤਰੱਕੀ ਵਾਲੇ ਪਾਸੇ ਦੇਖਦੇ ਹਾਂ, ਜਿੱਦਾਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ, ਦੁਨੀਆ ਦੀਆਂ ਕੁਝ ਚੁਣਵੀਆਂ ਭਾਸ਼ਾਵਾਂ ਦੇ ਵਿੱਚ ਪੰਜਾਬੀ ਆਉਂਦੀ ਹੈ, ਇਹਨੇ ਤਰੱਕੀ ਬਹੁਤ ਕੀਤੀ ਆ। ਕਿਹੜਾ ਖੇਤਰ ਆ ਜਿੱਥੇ ਪੰਜਾਬੀ ਨਹੀਂ ਗਏ? ਖਾਸ ਕਰਕੇ ਪੰਜਾਬੀ ਗੀਤ ਸੰਗੀਤ, ਪੂਰੀ ਦੁਨੀਆ ਨੂੰ ਪੰਜਾਬੀ ਗੀਤ ਸੰਗੀਤ ਨੇ ਝੂਮਣ ਲਾ ਦਿੱਤਾ, ਪੂਰੀ ਦੁਨੀਆ ਨੱਚ ਰਹੀ ਆ ਅੱਜ, ਪੰਜਾਬੀਆਂ ਦੀ ਬੱਲੇ ਬੱਲੇ ਹੋਈ ਪਈ ਆ ਪੂਰੀ ਦੁਨੀਆ ਦੇ ਵਿੱਚ, ਅਤੇ ਉਹਦੇ ਨਾਲ ਹੀ ਪੰਜਾਬੀ ਭਾਸ਼ਾ ਦੀ। ਕੈਨੇਡਾ ਦੇ ਵਿੱਚ ਅਤੇ ਹੋਰ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਏਅਰਪੋਰਟ ਦੇ ਉੱਤੇ ਜਦੋਂ ਅਸੀਂ ਪੰਜਾਬੀ ਦੇ ਵਿੱਚ ਲਿਖੇ ਸਲੋਗਨ ਪੜ੍ਹਦੇ ਹਾਂ ਤਾਂ ਦਿਲ ਗਦਗਦ ਹੋ ਉੱਠਦਾ ਕਿ ਯਾਰ ਅਸੀਂ ਪੰਜਾਬੀ ਹਾਂ, ਇਹ ਸਾਡੀ ਭਾਸ਼ਾ ਆ, ਸਾਡੀ ਇਹ ਗੁਰੂਆਂ ਪੀਰਾਂ ਦੀ ਭਾਸ਼ਾ ਆ ਜਿਹੜੀ ਇੱਥੇ ਤੱਕ ਵਿਕਾਸ ਕਰਕੇ ਪਹੁੰਚੀ ਹੈ ਕਿ ਅੱਜ ਵਿਦੇਸ਼ਾਂ ਦੇ ਵਿੱਚ ਭਾਸ਼ਾ ਦਾ ਬੋਲਬਾਲਾ ਹੋਇਆ, ਲੋਕ ਗੋਰੇ ਜਿਹੜੇ ਆ ਉਹ ਪੰਜਾਬੀ ਸਿੱਖ ਰਹੇ ਆ। ਪਰ ਇਹਦੇ ਨਾਲ ਇਸ ਗੱਲ ਦਾ ਦੂਜਾ ਪਹਿਲੂ ਵੀ ਆਉਂਦਾ। ਜਦੋਂ ਕੱਲ੍ਹ ਅਸੀਂ ਜ਼ਿਕਰ ਕੀਤਾ ਸੀ ਕਿ ਪੰਜਾਬ ਜਿਹੜਾ ਮੁੱਢ ਆ ਪੰਜਾਬੀ ਦਾ, ਜਿਹੜਾ ਧੁਰਾ ਆ ਜਿੱਥੋਂ ਪੰਜਾਬੀ ਪੈਦਾ ਹੋ ਰਹੀ ਹੈ, ਜਿੱਥੋਂ ਅਸੀਂ ਨਿਕਲ ਰਹੇ ਹਾਂ, ਜਿਹੜੀਆਂ ਸਾਡੀਆਂ ਜੜ੍ਹਾਂ ਨੇ, ਉੱਥੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਦੇ ਉੱਤੇ ਪਾਬੰਦੀ ਆ, ਬਹੁਤ ਸਾਰੇ, ਬਹੁ ਗਿਣਤੀ ਸਕੂਲਾਂ ਦੇ ਵਿੱਚ। ਦਫ਼ਤਰੀ ਕੰਮਕਾਜ ਸਾਰਾ ਅੰਗਰੇਜ਼ੀ 'ਚ ਹੋ ਰਿਹਾ, ਬਹੁਤ ਸਾਰੇ ਸਰਕਾਰਾਂ ਨੇ ਐਕਟ ਪਾਸ ਕੀਤੇ, ਐਕਟ ਕਿੱਧਰ ਗਏ ਪਤਾ ਨਹੀਂ ਲੱਗਿਆ। ਹਰ ਸਰਕਾਰ ਨੇ ਕਿਹਾ ਅਸੀਂ ਪੰਜਾਬੀ ਲਾਗੂ ਕਰਾਂਗੇ, ਪੰਜਾਬੀ ਨੂੰ ਅਸੀਂ ਲਾਗੂ ਕਰ ਰਹੇ ਹਾਂ, ਪਰ ਲਾਗੂ ਕਦੇ ਨਹੀਂ ਹੋਈ। ਲੱਗਦਾ ਇਹ ਸੀ ਕਿ ਪੰਜਾਬੀ ਨੇ ਵਿਕਾਸ ਕਰਨਾ, ਪਰ ਸਾਰਾ ਉੱਥੇ ਦਾ ਯੂਥ ਕਿਤੇ ਨਾ ਕਿਤੇ ਪੰਜਾਬੀ ਨਾਲੋਂ ਟੁੱਟ ਗਿਆ। ਇਹ ਮੁੱਦੇ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਕਿ ਅਸਲ ਦੇ ਵਿੱਚ ਪੰਜਾਬੀ ਭਾਸ਼ਾ ਦਾ ਭਵਿੱਖ ਕੀ ਆ, ਪੰਜਾਬੀ ਭਾਸ਼ਾ ਦਾ ਭਵਿੱਖ ਕੀ ਉਜਵਲ ਆ, ਚਮਕਦਾ ਆ, ਜਾਂ ਪੰਜਾਬੀ ਭਾਸ਼ਾ ਦਾ ਭਵਿੱਖ ਧੁੰਦਲਾ ਆ। ਕਿੰਨੀ ਕੁ ਪੰਜਾਬੀ ਅਸੀਂ ਸ਼ੁੱਧ ਬੋਲਦੇ ਹਾਂ, ਕਿੰਨੇ ਕੁ ਪੰਜਾਬੀ ਦੇ ਨਾਲ ਅਸੀਂ ਜੁੜੇ ਹਾਂ, ਜਾਂ ਕਿੰਨਾ ਕੁ ਪੰਜਾਬੀ ਦੇ ਨਾਲੋਂ ਅਸੀਂ ਟੁੱਟ ਰਹੇ ਹਾਂ, ਇਹ ਅੱਜ ਸਾਡਾ ਵਿਸ਼ਾ ਗੱਲਬਾਤ ਦਾ। ਪੰਜਾਬੀ ਭਾਸ਼ਾ ਦਾ ਭਵਿੱਖ ਤੁਹਾਡੇ ਖਿਆਲ ਵਿੱਚ ਕੀ ਆ, ਕੀ ਇਹ ਤਰੱਕੀ ਕਰ ਰਹੀ ਆ ਜਾਂ ਅਸੀਂ ਆਪਣੀ ਭਾਸ਼ਾ ਨਾਲੋਂ
ਟੁੱਟ ਰਹੇ ਹਾਂ ਜਾਂ ਸਾਨੂੰ ਤੋੜਿਆ ਜਾ ਰਿਹਾ। ਸਾਡਾ ਸੱਭਿਆਚਾਰ, ਸਾਡੀਆਂ ਕਦਰਾਂ ਕੀਮਤਾਂ, ਸਾਡਾ ਧਰਮ, ਸਾਡੀ ਭਾਸ਼ਾ, ਇਹ ਸਾਰੇ ਕੁਛ ਨਾਲੋਂ ਕਿਤੇ ਇੱਦਾਂ ਤਾਂ ਨਹੀਂ ਕਿ ਜਾਣ ਬੁੱਝ ਕੇ ਤੋੜਿਆ ਜਾ ਰਿਹਾ? ਤੁਸੀਂ ਪ੍ਰੋਗਰਾਮ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ। ਸਟੂਡੀਓ ਦਾ ਫੋਨ ਨੰਬਰ 1-888-923-2656, 1888-923-2656। ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਸਟੂਡੀਓ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੋ ਇਸ ਪ੍ਰੋਗਰਾਮ ਦੇ ਵਿੱਚ, ਕਿ ਕੀ ਪੰਜਾਬੀ ਭਾਸ਼ਾ ਤਰੱਕੀ ਕਰ ਰਹੀ ਹੈ ਜਾਂ ਪਿੱਛੇ ਨੂੰ ਜਾ ਰਹੀ ਹੈ। ਸ਼ੁੱਧ ਅਤੇ ਸਹੀ ਪੰਜਾਬੀ ਬੋਲਣ ਵਾਲੇ, ਪੜ੍ਹਨ ਲਿਖਣ ਵਾਲੇ ਜਿਹੜੇ 90% ਪੰਜਾਬੀਆਂ ਦੀ ਉਮਰ ਮੰਨਿਆ ਜਾਂਦਾ ਕਿ 30 ਸਾਲ ਤੋਂ ਜ਼ਿਆਦਾ ਆ। ਅਗਲੀ ਪੀੜ੍ਹੀ ਜਿਹੜੀ ਆ ਉਹ ਭਾਸ਼ਾ ਬਾਰੇ ਇੰਨੀ ਜ਼ਿਆਦਾ ਸੁਚੇਤ ਨਹੀਂ ਆ। ਭਾਸ਼ਾ ਦਾ ਮੁੱਖ ਮਕਸਦ ਆਪਣੇ ਮਨ ਦੇ, ਆਪਣੇ ਦਿਲ ਦੇ ਭਾਵ ਦੂਜਿਆਂ ਤੱਕ ਪਹੁੰਚਾਉਣਾ। ਪਰ ਇਹ ਵੀ ਇੱਕ ਬੜਾ ਮਹੱਤਵਪੂਰਨ ਮੁੱਦਾ ਹੈ ਕਿ ਅਸੀਂ ਪੰਜਾਬੀ ਦੀ ਇੰਨੀ ਚਿੰਤਾ ਕਿਉਂ ਕਰ ਰਹੇ ਹਾਂ? ਗੱਲ ਤਾਂ ਸਿਰਫ ਆਪਣੇ ਦਿਲ ਦੀ ਗੱਲ ਦੂਜੇ ਤੱਕ ਪਹੁੰਚਾਉਣੀ ਹੈ ਨਾ। ਅੰਗਰੇਜ਼ੀ ਦੇ ਵਿੱਚ ਵੀ ਤਾਂ ਪਹੁੰਚਾਈ ਜਾ ਸਕਦੀ ਹੈ। ਜੇ ਬੱਚੇ ਨੇ ਕਹਿ ਦਿੱਤਾ ਕਿ ਟ੍ਰੀ ਕਿੰਨਾ ਸੋਹਣਾ, ਪੇੜ ਕਿੰਨਾ ਸੋਹਣਾ, ਦਰਖਤ ਕਿੰਨਾ ਸੋਹਣਾ, ਤਾਂ ਕੀ ਫਰਕ ਪੈਂਦਾ? ਗੱਲ ਤਾਂ ਸਮਝ ਆ ਗਈ ਨਾ। ਫਿਰ ਉਹਦੇ ਵਿੱਚ ਉਹਨੂੰ ਦਰਖਤ ਕਹਿਣਾ ਹੀ ਜ਼ਿਆਦਾ ਕਿਉਂ ਜ਼ਰੂਰੀ ਹੈ? ਟ੍ਰੀ ਕਿਉਂ ਨਹੀਂ ਕਿਹਾ ਜਾ ਸਕਦਾ? ਪੇੜ ਕਿਉਂ ਨਹੀਂ ਕਿਹਾ ਜਾ ਸਕਦਾ? ਇਹ ਬਹੁਤ ਮਹੱਤਵਪੂਰਨ ਮੁੱਦੇ ਨੇ। ਸਾਨੂੰ ਫਿਕਰ ਆ ਇਸ ਗੱਲ ਦਾ ਕਿ ਪੰਜਾਬੀ ਭਾਸ਼ਾ ਕਿਤੇ ਖਤਮ ਨਾ ਹੋ ਜਾਏ। ਕੁਝ ਸਾਲ ਪਹਿਲਾਂ ਚਰਚਾ ਚੱਲੀ ਸੀ, ਬਹੁਤ ਸਾਰਾ ਰੌਲਾ ਪਿਆ ਕਿ ਯੂਨੈਸਕੋ ਦੀ ਰਿਪੋਰਟ ਆਈ ਹੈ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਨੇ ਖਤਮ ਹੋ ਜਾਣਾ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਪੰਜਾਬੀ ਵੀ ਹੈ। ਪਰ ਬਾਅਦ ਦੇ ਵਿੱਚ ਘੋਖ ਪੜਤਾਲ ਹੋਈ, ਪਤਾ ਲੱਗਿਆ ਨਹੀਂ ਇਹ ਉਸ ਖਤਰੇ ਵਾਲੀਆਂ ਭਾਸ਼ਾਵਾਂ ਦੇ ਵਿੱਚ ਨਹੀਂ ਆ। ਦੋਸਤੋ, ਦੁਨੀਆਂ ਦੇ ਵਿੱਚ 6500 ਦੇ ਕਰੀਬ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਹਰ 15 ਦਿਨਾਂ ਬਾਅਦ ਇੱਕ ਭਾਸ਼ਾ ਮਰ ਰਹੀ ਆ, ਖਤਮ ਹੋ ਰਹੀ ਆ ਇੱਕ ਭਾਸ਼ਾ। 2000 ਭਾਸ਼ਾਵਾਂ ਐਸੀਆਂ ਨੇ ਦੁਨੀਆਂ ਦੇ ਵਿੱਚ ਜਿਨ੍ਹਾਂ ਦੇ ਬੋਲਣ ਵਾਲੇ 1000 ਤੋਂ ਘੱਟ ਸਪੀਕਰ ਰਹਿ ਗਏ ਨੇ। ਕੀ ਕਿਤੇ ਪੰਜਾਬੀ ਨਾਲ ਇੱਦਾਂ ਤਾਂ ਨਹੀਂ ਹੋਏਗਾ ਕਿ ਹੌਲੀ ਹੌਲੀ ਪੰਜਾਬੀ ਦੀ ਹਿੰਦੀ ਦਾ ਪ੍ਰਭਾਵ ਜਾਂ ਸੰਸਕ੍ਰਿਤੀਕਰਨ ਪੰਜਾਬੀ ਦਾ ਹੋ ਜਾਏਗਾ ਜਾਂ ਅੰਗਰੇਜ਼ੀਕਰਨ ਪੰਜਾਬੀ ਦਾ ਹੋ ਜਾਏਗਾ? ਇੰਨੇ ਸ਼ਬਦ ਅੰਗਰੇਜ਼ੀ ਦੇ ਇਹਦੇ ਵਿੱਚ ਆ ਜਾਣਗੇ ਕਿ ਪੰਜਾਬੀ ਦੀ ਹੋਂਦ ਖਤਮ ਹੋ ਜਾਏਗੀ, ਜਾਂ ਬਹੁਤ ਸਾਰੀਆਂ ਭਾਸ਼ਾਵਾਂ ਨਾਲ ਇੱਦਾਂ ਹੋਇਆ। ਇਹ ਵੀ ਮਤ ਸਾਹਮਣੇ ਆਉਂਦਾ, ਕੁਝ ਲੋਕ ਕਹਿੰਦੇ ਕਿ ਇਹ ਭਾਸ਼ਾ ਖਤਮ ਨਹੀਂ ਹੋ ਸਕਦੀ, ਕਿ ਜਿਸ ਭਾਸ਼ਾ ਦਾ ਧਾਰਮਿਕ ਗ੍ਰੰਥ ਮੌਜੂਦ ਹੋਵੇ ਉਹ ਭਾਸ਼ਾ ਕਦੇ ਖਤਮ ਨਹੀਂ ਹੁੰਦੀ, ਅਤੇ ਸਾਡੇ ਕੋਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਇਸ ਕਰਕੇ ਭਾਸ਼ਾ ਨਹੀਂ ਮਰ ਸਕਦੀ। ਪਰ ਦੋਸਤੋ, ਸੰਸਕ੍ਰਿਤ ਦੇ 4 ਵੇਦ ਨੇ, ਵੱਡੇ ਵੱਡੇ ਗ੍ਰੰਥ ਨੇ, ਦੁਨੀਆਂ ਦੇ ਕਿਸੇ ਵੀ ਹਿੱਸੇ ਵਿੱਚ ਅੱਜ ਸੰਸਕ੍ਰਿਤ ਨਹੀਂ ਬੋਲੀ ਜਾਂਦੀ। ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਪੰਜਾਬੀ ਭਾਸ਼ਾ ਦਾ ਭਵਿੱਖ ਕੀ ਹੈ? ਕੀ ਇਹ ਧੁੰਦਲਾ, ਕੀ ਇਹ ਸੰਕਟ ਵਿੱਚ ਆ, ਜਾਂ ਇਹ ਭਵਿੱਖ ਬਹੁਤ ਉਜਵਲ ਆ? ਤੁਹਾਡੀਆਂ ਕਾਲ ਸਾਡੇ ਕੋਲ ਆ ਰਹੀਆਂ ਨੇ, ਅਸੀਂ ਇੱਕ ਇੱਕ ਕਰਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜੀ, ਸਵਾਗਤ ਹੈ ਜੀ, ਜੀ ਆਇਆਂ ਨੂੰ। ਤੁਸੀਂ ਕੌਣ ਬੋਲ ਰਹੇ ਅਤੇ ਕਿੱਥੋਂ ਬੋਲ ਰਹੇ ਜੀ? ਮੈਂ ਜਗਜੀਤ ਸਿੰਘ ਬੋਲ ਰਿਹਾ ਜੀ, ਆਪਣੇ ਨਿਊਯਾਰਕ ਤੋਂ। ਜੀ ਜਗਜੀਤ ਸਿੰਘ ਜੀ, ਹਾਂਜੀ, ਬਸ ਇਸ ਜਿਹੜੇ ਟੌਪਿਕ ਤੇ ਗੱਲ ਕਰਨਾ ਚਾਹੁੰਦਾ ਮੈਂ ਬਾਰੇ। ਜੀ, ਤੁਸੀਂ ਕੀ ਸਮਝਦੇ ਹੋ ਜੀ, ਪੰਜਾਬੀ ਭਾਸ਼ਾ ਦਾ ਭਵਿੱਖ, ਇਹ ਪੰਜਾਬੀ ਭਾਸ਼ਾ ਤਰੱਕੀ ਕਰ ਰਹੀ ਹੈ ਕਿ ਪਿੱਛੇ ਨੂੰ ਜਾ ਰਹੀ ਹੈ? ਪਿੱਛੇ ਜਾ ਰਹੀ ਹੈ ਜੀ, ਮੇਰੀ ਆਪਣੀ ਜਿਹੜੀ ਨਿੱਜੀ ਸੋਚ ਹੈ। ਕਿਸ ਤਰ੍ਹਾਂ? ਉਹ ਇਸ ਤਰ੍ਹਾਂ ਹੈ ਕਿ ਅੱਜ ਅਸੀਂ ਜਿਹੜੀ ਇੰਗਲਿਸ਼ ਦੀ ਭਾਸ਼ਾ ਜਿਹੜੀ ਨਾ, ਉਹਨੂੰ ਜ਼ਿਆਦਾ ਤਰਜੀਹ ਦੇ ਰਹੇ ਹਾਂ। ਜੀ ਠੀਕ ਹੈ, ਉਹ ਇੰਟਰਨੈਸ਼ਨਲ ਭਾਸ਼ਾ ਹੈ, ਉਹ ਵੀ ਬਹੁਤ ਜ਼ਰੂਰੀ ਹੈ ਅੱਜ ਦੇ ਦਰ ਵਿੱਚ, ਅੱਜ ਦੇ ਸਮੇਂ 'ਚ। ਪਰ ਸਾਨੂੰ ਆਪਣੀ ਮਾਂ ਬੋਲੀ ਤਾਂ ਨਹੀਂ ਭੁੱਲ ਜਾਣੀ ਚਾਹੀਦੀ। ਅੱਜ ਅਸੀਂ ਫਖਰ ਕਰਦੇ ਹਾਂ ਕਿ ਸਾਡੇ ਬੱਚੇ ਇੰਗਲਿਸ਼ ਬੋਲਣ, ਬਿਲਕੁਲ, ਪਰ ਕਦੇ ਅਸੀਂ ਫਖਰ ਕੀਤਾ ਕਿ ਸਾਡੇ ਬੱਚੇ ਜਿਹੜੇ ਸਹੀ ਪੰਜਾਬੀ ਬੋਲਣ, ਸਹੀ ਪੰਜਾਬੀ ਲਿਖਣ? ਤੇ ਇਹ ਅੱਜ ਸਾਡੇ ਪੰਜਾਬ ਅੰਦਰ ਹੀ ਜਿਹੜੀ ਸਾਡੀ ਮਾਂ ਬੋਲੀ ਹੈ
ਉਹ ਕਾਨਵੈਂਟ ਸਕੂਲਾਂ 'ਚ ਅਸੀਂ ਬੱਚਿਆਂ ਨੂੰ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ। ਹਰ ਇੱਕ ਦਾ ਇਹ ਹੈ ਸ਼ੌਂਕ ਕਿ ਸਾਡੇ ਬੱਚੇ ਜਿਹੜੇ ਨੇ ਉਹ ਕਾਨਵੈਂਟ ਸਕੂਲਾਂ 'ਚ ਪੜ੍ਹਨ ਜੀ। ਅਤੇ ਕਾਨਵੈਂਟ ਸਕੂਲ ਦੇ ਵਿੱਚ ਜਿਹੜੀ ਇਹ ਫਸਟ ਲੈਂਗੁਏਜ ਤਾਂ ਇੰਗਲਿਸ਼ ਹੀ ਹੈ ਜੀ, ਬਿਲਕੁਲ। ਭਾਵੇਂ ਉਹ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਮੁੱਢਲੀ ਜਿਹੜੀ ਹੈ ਫਸਟ ਲੈਂਗੁਏਜ ਜਿਹੜੀ ਪੰਜਾਬੀ ਹੈ ਉਹਨੂੰ ਜ਼ਰੂਰੀ ਹੈ, ਪਰ ਫਿਰ ਵੀ ਤਰਜੀਹ ਜਿਹੜੀ ਦਿੱਤੀ ਜਾਂਦੀ ਇੰਗਲਿਸ਼ ਭਾਸ਼ਾ ਦਿੱਤੀ ਜਾਂਦੀ ਹੈ। ਅਤੇ ਅੱਜ ਸਾਡੇ ਜਿਹੜੇ ਬੱਚੇ ਨੇ ਉਹ ਜਿਹੜੇ ਕਾਨਵੈਂਟ ਸਕੂਲਾਂ ਦੇ ਪੜ੍ਹੇ ਨੇ ਉਹਨਾਂ ਦਾ ਜਿਹੜਾ ਪੰਜਾਬੀ ਜਿਹੜਾ ਬੋਲਣ ਦਾ ਪੜ੍ਹਨ ਦਾ ਪੱਧਰ ਬਹੁਤ ਨੀਵਾਂ ਜੀ। ਮੈਂ ਜਦੋਂ ਐਮ ਏ ਕਰ ਰਿਹਾ ਸੀ ਆਪਣੇ ਲੈਲਪੁਰ ਖਾਲਸਾ ਕਾਲਜ ਦੀ ਗੱਲ ਹੈ ਜੀ ਜੀ, ਤੇ ਸਾਡੇ ਲਹਿੰਦੇ ਪੰਜਾਬ ਤੋਂ ਉੱਥੋਂ ਲਾਹੌਰ ਤੋਂ ਪ੍ਰੋਫੈਸਰ ਆਏ ਤੇ ਉਹ ਕਹਿੰਦੇ ਕਿ ਸਾਡੀ ਜਿਹੜੀ ਪੰਜਾਬੀ ਬੋਲੀ ਉਹ ਅਸਲ ਹੈ ਜੀ। ਉੱਥੇ ਡਿਬੇਟ ਚੱਲੀ ਸੀ, ਉਹ ਕਹਿੰਦੇ ਤੁਹਾਡੀ ਜਿਹੜੀ ਪੰਜਾਬੀ ਬੋਲੀ ਹੈ ਉਹ ਜਿਹੜੀ ਹੈ ਉਹ ਮਿਕਸ ਹੈ ਜੀ, ਵਿੱਚ ਹਿੰਦੀ ਬੋਲਦੇ ਨੇ ਵਿੱਚ ਇੰਗਲਿਸ਼ ਬੋਲਦੇ ਨੇ, ਤੇ ਇਹ ਤੁਹਾਡਾ ਪੱਧਰ ਜਿਹੜਾ ਨੀਵਾਂ ਹੋ ਗਿਆ। ਅੱਜ ਵੀ ਤੁਸੀਂ ਦੇਖ ਲਓ ਜਦੋਂ ਸਾਡੇ ਕੋਈ ਵੀ ਮੀਡੀਆ ਜਦੋਂ ਇੰਟਰਵਿਊ ਲੈਂਦੇ ਨੇ ਸਾਡੇ ਉੱਥੇ ਕਿਸੇ ਵੀ ਪੋਲੀਟੀਕਲ ਲੀਡਰ ਦੀ ਜਾਂ ਕਿਸੇ ਓਫੀਸ਼ੀਅਲ ਦੀ ਲੈਂਦੇ ਨੇ, ਆਪਣੇ ਕਿਸੇ ਦੀ ਆਪਣੇ ਐਡਮਿਨਿਸਟ੍ਰੇਟਰ ਦੀ ਲੈਂਦੇ ਨੇ, ਉਹ ਹਿੰਦੀ ਚ ਇੰਟਰਵਿਊ ਦੇਣਗੇ। ਜਦਕਿ ਪੰਜਾਬੀ ਹੋਣ ਦੇ ਨਾਲ ਮੈਂ ਨੀ ਕਹਿੰਦਾ ਹਿੰਦੀ ਸਾਡੀ ਨੈਸ਼ਨਲ ਲੈਂਗੁਏਜ ਹੈ ਜੀ, ਬਿਲਕੁਲ ਤੁਹਾਡੀ ਠੀਕ ਗੱਲ ਹੈ, ਪਰ ਸਾਡੀ ਗੱਲ ਵਿੱਚ ਸਾਡਾ ਜੋ ਗੁਰੂ ਗ੍ਰੰਥ ਸਾਹਿਬ ਹੈ ਸਾਡਾ ਉਹ ਪੰਜਾਬੀ ਬੋਲੀ ਚ ਹੈ ਜੀ। ਗੁਰੂ ਸਾਹਿਬਾਨ ਨੇ ਪੰਜਾਬੀ ਨੂੰ ਉਹ ਪੰਜਾਬੀ ਚ ਦਰਜ ਕੀਤਾ ਜੀ, ਤੇ ਜੇ ਸਾਡੀ ਪੰਜਾਬੀ ਨਹੀਂ ਹੈ ਤੇ ਅਸੀਂ ਉਹ ਕੀ ਉਹਨੂੰ ਸਮਝ ਸਕਦੇ ਹਾਂ। ਅੱਜ ਦੇਖੋ ਯਹੂਦੀ ਲੋਕ ਨੇ ਜੀ ਜੀ, ਉਹਨਾਂ ਨੇ ਕਿੰਨੀ ਪ੍ਰੋਗਰੈਸ ਕੀਤੀ, ਡਿਸਿਪਲਿਨ ਸਿੱਖਣਾ ਹੋਵੇ ਤਾਂ ਉਹਨਾਂ ਲੋਕਾਂ ਕੋਲ ਸਿੱਖਿਆ ਜਾਵੇ ਜੀ। ਅੱਜ ਅਸੀਂ ਗੱਲਾਂ ਬਹੁਤ ਕਰਦੇ ਹਾਂ, ਅੱਜ ਉਹਨਾਂ ਦੇ ਆਪਣੇ ਸਕੂਲ ਨੇ, ਉਹਨਾਂ ਦੇ ਬਾਹਰ ਸਕੂਲਾਂ ਤੇ ਉਹਨਾਂ ਦੇ ਜਿਹੜੇ ਚਰਚ ਨੇ ਉਹਨਾਂ ਦੇ ਬਾਹਰ ਆਪਣੀ ਭਾਸ਼ਾ ਵਿੱਚ ਲਿਖਿਆ ਹੁੰਦਾ, ਨਾ ਕਿ ਇੰਗਲਿਸ਼ ਚ ਲਿਖਿਆ ਹੁੰਦਾ ਜੀ। ਬਿਲਕੁਲ ਤੁਹਾਡੀ ਠੀਕ ਗੱਲ ਹੈ, ਤੁਹਾਨੂੰ ਲੱਗਦਾ ਕਿ ਜਿਹੜੀ ਪੰਜਾਬੀ ਭਾਸ਼ਾ ਆ ਇਹ ਪਿੱਛੇ ਨੂੰ ਜਾ ਰਹੀ ਹੈ ਜੀ, ਤੁਹਾਡੀ ਰਾਏ? ਬਿਲਕੁਲ ਹਾਂ, ਮੇਰੇ ਰਾਏ ਵਿੱਚ ਬਹੁਤ ਪਿੱਛੇ ਜਾ ਰਹੀ ਹੈ ਜੀ। ਅੱਜ ਅਸੀਂ ਕਈਆਂ ਨੂੰ ਆਪਾਂ ਗੁਰਦੁਆਰਾ ਸਾਹਿਬ ਬੱਚੇ ਆਉਂਦੇ ਨੇ ਸਕੂਲਾਂ ਤੋਂ, ਉੱਥੇ ਗੁਰਦੁਆਰਾ ਸਾਹਿਬ ਚ ਇੰਗਲਿਸ਼ ਬੋਲਦੇ ਨੇ, ਤੇ ਕਈ ਉਹਨਾਂ ਨੂੰ ਪੁੱਛੀਦਾ ਪੇਰੈਂਟਸ ਨੂੰ ਇਹ ਇਹਨਾਂ ਨੂੰ ਪੰਜਾਬੀ ਸਿਖਾਉਂਦੇ ਹੋ? ਨਹੀਂ ਜੀ, ਪੰਜਾਬੀ ਨਹੀਂ ਸਿਖਾਉਂਦੇ ਹੈਗੇ। ਥੈਂਕ ਯੂ, ਫਿਰ ਸਾਡਾ ਫਿਊਚਰ ਕਦਰ ਰਹਿ ਗਿਆ। ਥੈਂਕ ਯੂ ਵੈਰੀ ਮਚ ਸਰ, ਥੈਂਕ ਯੂ ਜਗਜੀਤ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ ਤੁਸੀਂ ਪਾਰਟਿਸਪੇਟ ਕੀਤਾ। ਦੋਸਤੋ, ਇਹ ਇੱਕ ਬੜਾ ਡਿਬੇਟ ਦਾ ਮੁੱਦਾ ਬਣਦਾ ਕਿ ਅੰਗਰੇਜ਼ੀ ਕਿੰਨੀ ਕੁ ਸਿੱਖਣੀ ਚਾਹੀਦੀ ਹੈ, ਪੰਜਾਬੀ ਨੂੰ ਪਿੱਛੇ ਛੱਡ ਦੇਣਾ ਚਾਹੀਦਾ, ਕਿ ਅੰਤਰਰਾਸ਼ਟਰੀ ਭਾਸ਼ਾ ਅੰਗਰੇਜ਼ੀ ਹੈ। ਇਹਦੇ ਬਾਰੇ ਵੀ ਬਹੁਤ ਸਾਰੇ ਤੱਥ ਆ ਕਿ ਕੀ ਅੰਗਰੇਜ਼ੀ ਸੱਚਮੁੱਚ ਅੰਤਰਰਾਸ਼ਟਰੀ ਭਾਸ਼ਾ ਹੈਗੀ ਆ ਕਿ ਨਹੀਂ। ਬਹੁਤ ਸਾਰੀਆਂ ਖੋਜਾਂ ਹੋਈਆਂ ਅਮਰੀਕਾ ਦੇ ਵਿੱਚ ਬੋਲੀ ਉੱਤੇ ਵੀ, ਬਹੁਤ ਸਾਰੇ ਜਿਹੜੇ ਭਾਸ਼ਾ ਵਿਗਿਆਨੀ ਆ ਉਹਨਾਂ ਨੇ ਖੋਜਾਂ ਕੀਤੀਆਂ। ਬੜੇ ਹੈਰਾਨੀਜਨਕ ਤੱਥ ਸਾਹਮਣੇ ਆਉਂਦੇ ਆ ਕਿ 2030 ਤੱਕ ਇਹ ਮੰਨਿਆ ਜਾਂਦਾ ਕਿ ਅਮਰੀਕਾ ਦੇ ਲਗਭਗ ਸਾਰੇ ਸਕੂਲਾਂ ਵਿੱਚ ਜਿਹੜੇ ਬੱਚੇ ਆ ਉਹਨਾਂ ਵਿੱਚੋਂ 40% ਬੱਚੇ ਹੋਣਗੇ ਜਿਹੜੇ ਅੰਗਰੇਜ਼ੀ ਸਿੱਖਦੇ ਹੋਣਗੇ, ਕਿਉਂਕਿ ਉਹਨਾਂ ਦੀ ਮਾਂ ਬੋਲੀ ਕੋਈ ਹੋਰ ਹੋਊਗੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਜਿਹੜੇ ਆ ਹੁਣ ਵੀ 70% ਜਿਹੜੇ ਸਕੂਲੀ ਬੱਚੇ ਆ ਉਹਨਾਂ ਦੀ ਮਾਂ ਬੋਲੀ ਅੰਗਰੇਜ਼ੀ ਨਹੀਂ ਆ, ਉਹ ਸਪੈਨਿਸ਼ ਆ, ਫਰੈਂਚ ਆ, ਜਰਮਨ ਆ, ਪੰਜਾਬੀ ਆ ਜਾਂ ਹਿੰਦੀ ਜਾਂ ਕੋਈ ਹੋਰ ਆ। ਜੀ ਸਵਾਗਤ ਹੈ ਜੀ, ਜੀ ਆਇਆਂ ਨੂੰ। ਹਾਂਜੀ, ਰਾਮ ਸ਼ਰਮਾ ਵੀ ਨਹੀਂ ਪੈਕਤਾ ਜੀ। ਜੀ ਸ਼ਰਮਾ ਜੀ, ਹਾਂਜੀ, ਮੈਂ ਟੀਵੀ ਤੇ ਗੱਲ ਕਰਨਾ ਚਾਹੁੰਦਾ ਲਾਈਵ। ਜੀ ਜੀ, ਤੁਸੀਂ ਪ੍ਰੋਗਰਾਮ ਵਿੱਚ ਜੀ ਆਪਣੀ ਰਾਏ ਦੇ ਸਕਦੇ ਹੋ, ਪੰਜਾਬੀ ਭਾਸ਼ਾ ਦਾ ਭਵਿੱਖ ਕੀ ਹੈ? ਹਾਂਜੀ, ਪੰਜਾਬੀ ਭਾਸ਼ਾ ਦਾ ਜਿਹੜਾ ਚੱਲ ਰਿਹਾ ਭਵਿੱਖ ਹੈ ਜੀ, ਇਹ ਬਹੁਤ ਜ਼ਿਆਦਾ ਧੁੰਦਲਾ, ਥੋੜ੍ਹਾ ਨਿਗਾ ਧੁੰਦਲਾ, ਕਿਉਂਕਿ ਜਦੋਂ ਦੀ ਅੰਗਰੇਜ਼ੀ ਜ਼ਬਾਨ ਨੇ ਆ ਕੇ ਸਿਸਟਮ ਇੱਥੇ ਪਿਆ, ਜਿੰਨੇ ਸਕੂਲਾਂ ਦੇ ਆਪਦੇ ਟੀਚਰ ਆ ਆਪ ਉਹ ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ ਆ, ਪਰ ਜਿਹੜੇ ਉਹਨਾਂ ਦੇ ਬੱਚੇ ਹੈਗੇ ਆ ਉਹ ਇੰਗਲਿਸ਼ ਸਕੂਲਾਂ 'ਚ ਪੜ੍ਹਦੇ ਹੈਗੇ ਆ। ਯਾਨੀ ਮੁੱਢ ਤੋਂ ਜਦੋਂ ਵੀ ਬੱਚਾ ਸਕੂਲ 'ਚ ਬੈਠਣ ਜੋਗਾ ਹੋ ਜਾਂਦਾ ਨਾ, ਚਾਹੇ ਉਹ ਪਿੰਡ ਦੀਆਂ ਮਾਵਾਂ ਹੈ ਪਿਓ ਹੈਗੇ ਆ, ਚਾਹੇ ਉਹ ਸ਼ਹਿਰ ਦੇ ਹੈਗੇ ਆ, ਉਹ ਕੋਸ਼ਿਸ਼ ਕਰਦੇ ਵੀ ਪੰਜਾਬੀ ਦੀ ਬਜਾਏ ਜੇ ਇੰਗਲਿਸ਼ ਸਕੂਲ ਦੇ ਵਿੱਚ ਮੇਰਾ ਮੁੰਡਾ ਜਾਣ ਲੱਗ ਜੇ ਤੇ ਇਹਦਾ ਖੰਨੀ ਕੀ ਬਣ ਜੂਗਾ। ਇਸ ਤੋਂ ਪਿੱਛੋਂ
ਪਰ ਬੋਲੀ ਜਿਹੜੀ ਹੈਗੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਆਪਣੇ ਕੋਲ ਗੁਰੂ ਗ੍ਰੰਥ ਸਾਹਿਬ ਆ, ਹੋਰ ਕਈ ਗ੍ਰੰਥ ਹੈਗੇ ਆ, ਉਹ ਜਿੰਨੇ ਕੁ ਪਰਸੈਂਟ ਲੋਕਾਂ ਦਾ ਉਹਦੇ ਚ ਕੋਈ ਵਿਸ਼ਵਾਸ ਹੈਗਾ, ਓਨੇ ਕੁ ਪਰਸੈਂਟ ਜਿਹੜੀ ਹੈਗੀ ਪੰਜਾਬੀ ਭਾਸ਼ਾ ਦੇ ਬਚਨ ਦੇ ਚਾਣਸ ਆ। ਜਿਹੜੇ ਆਪਾਂ ਪੁਰਾਣੇ ਸਿਸਟਮ ਨੂੰ ਦੇਖੀਏ, ਸ਼ਹਿਰਾਂ ਨੂੰ ਦੇਖੀਏ, ਪੁਰਾਣਿਆਂ ਨੂੰ ਉਹਨਾਂ ਨੇ ਪੰਜਾਬੀ ਦੇ ਵਾਸਤੇ ਕੀ ਕੁਛ ਕਿਹਾ, ਵੀ ਇਹਨੂੰ ਯਾਦ ਰੱਖੋ, ਯਾਦ ਰੱਖੋ ਵੀ ਆਪਦੀ ਮਾਂ ਦੀ ਬੋਲੀ ਹੈ। ਕੈਨੇਡਾ ਦੇ ਵਿੱਚ ਸ਼ਰਮਾ ਜੀ ਅਸੀਂ ਦੇਖਦੇ ਹਾਂ ਏਅਰਪੋਰਟ ਦੇ ਉੱਤੇ ਬੋਰਡ ਪੰਜਾਬੀ 'ਚ ਲੱਗਿਆ, ਇੰਗਲੈਂਡ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਪੰਜਾਬੀ 'ਚ ਬੋਰਡ ਲੱਗੇ, ਫਿਰ ਲੱਗਦਾ ਨਹੀਂ ਕਿ ਪੰਜਾਬੀ ਤਾਂ ਫੈਲ ਰਹੀ ਹੈ ਦੁਨੀਆਂ ਦੇ ਵਿੱਚ? ਨਹੀਂ ਜੀ, ਜੇ ਤੁਸੀਂ ਇਹਨੂੰ ਡੀਪਲੀ ਦੇਖੋ ਨਾ, ਉਹ ਨਹੀਂ ਹੈਗਾ। ਜੇ ਤੁਸੀਂ ਵੈਨਕੂਵਰ ਸਰੀ ਚਲੇ ਜਾਓ ਤੇ ਉਹਦੇ ਵਿੱਚ ਤੁਸੀਂ ਪੰਜਾਬੀ ਦੇ ਵਿੱਚ ਸਟਰੀਟਾਂ ਦੇ ਨਾਂ ਦੇਖੋਗੇ, ਪਰ ਕੋਈ ਤੁਸੀਂ ਬੱਚਿਆਂ ਦੇ ਆਪਦੇ ਪਰਿਵਾਰ ਦੇ ਵਿੱਚ ਕੋਈ ਬੱਚੇ ਨੂੰ ਪਿਤਾ ਜੀ ਜਾਂ ਚਾਚੇ ਨੂੰ ਚਾਚਾ ਜਾਂ ਤਾਈ ਨੂੰ ਤਾਈ ਜਾਂ ਭੂਆ ਨੂੰ ਭੂਆ ਕਹਿੰਦਾ ਨਹੀਂ ਸੀਗਾ, ਸਭ ਕੁਛ ਆਂਟੀ ਤੇ ਅੰਕਲ ਜੀ ਆ ਗਿਆ। ਸ਼ਰਮਾ ਜੀ, ਜੇ ਏਦਾਂ ਨੀ ਕਹਿ ਸਕਦੇ ਕਿ ਤਰੱਕੀ ਹੋ ਰਹੀ ਹੈ, ਇੰਨਾ ਕੁਛ ਕਹਿਣ ਦੀ ਬਜਾਏ ਕਿ ਅੰਕਲ ਜੀ ਸ਼ਬਦ ਦੇ ਨਾਲ ਸਰ ਰਿਹਾ, ਸਾਨੂੰ ਬਾਕੀ ਭਾਸ਼ਾਵਾਂ ਦੇ ਸ਼ਬਦ ਲੈ ਲੈਣੇ ਚਾਹੀਦੇ ਆ? ਉਹਦਾ ਚ ਪਤਾ ਲੱਗਦਾ ਜੀ ਫੱਫੜਾ ਕੇ ਮਾਸੜਾ ਕੇ ਚਾਚਾ ਹੈਗਾ। ਮੇਰੇ ਕਹਿਣ ਦਾ ਮਤਲਬ ਜੇ ਆਪਾਂ ਲਾਂਗ ਟਰਮ ਦੇ ਨਾਲ ਸੋਚੀਏ, ਵੈਸੇ ਜਿਹੜੀ ਟੈਕਨੋਲੋਜੀ ਜਾਂ ਸਿਸਟਮ ਵੱਧ ਰਿਹਾ ਗਿਆ ਉਹ ਬਹੁਤ ਵਧੀਆ ਹੈਗਾ। ਜੇ ਅੱਜ ਤੋਂ ਆਪਾਂ 50 ਸਾਲ ਪਿੱਛੋਂ ਜਾਈਏ ਉਦੋਂ ਕੁਛ ਹਾਲਾਤ ਹੋਰ ਸੀਗੇ, ਪਰ ਜਿਹੜਾ ਤੁਸੀਂ ਵਿਸ਼ਾ ਬੋਲਿਆ ਨਾ, ਤੁਸੀਂ ਵਿਸ਼ਾ ਬੋਲਿਆ ਕਿ ਪੰਜਾਬੀ ਦਾ ਭਵਿੱਖ ਕੀ ਹੈ, ਮੇਰੇ ਹਿਸਾਬ ਨਾਲ ਨੀ ਗਾ ਚੰਗਾ ਹੈਗਾ, ਕਿਉਂਕਿ ਜਿੱਥੇ ਕਿਸੇ ਵੀ ਸਕੂਲ ਦੇ ਵਿੱਚ ਪੰਜਾਬੀ ਦਾ ਅਕਸੈਪਟ ਹੈ, ਅਕਸੈਪਟ ਕਲਾਸ ਹੈਗੀ ਹੈ, ਉੱਥੇ ਮੇਰਾ ਖਿਆਲ ਹੈ ਕਿ ਪੰਜਾਬੀ ਸਟੂਡੈਂਟ ਟੀਚਰਾਂ ਦੀ ਘਾਟ ਹੈ। ਦੂਜੇ ਪਾਸੇ ਕਿ ਜਿੰਨਾ ਕੁ ਆਪਣੇ ਕਵੀਆਂ ਸ਼ਾਇਰਾਂ ਨੇ ਉਹਦੇ ਵੱਲ ਧਿਆਨ ਦਿੱਤਾ, ਉਹਦੇ ਵਿੱਚ ਕਿਸੇ ਕਵੀ ਨੇ ਲਿਖਿਆ, ਜੇ 2-4 ਲਾਈਨਾਂ ਮੈਂ ਤੁਹਾਨੂੰ ਸੁਣਾਉਣਾ, ਬੈਂਗਲੋ ਪੰਜਾਬੀ ਬੋਲੇ ਪਸ਼ਤੋ ਪਠਾਣ ਬੋਲੇ, ਆਪ ਦੀ ਜ਼ਬਾਨ ਚ ਕਤਾਲ ਲੋਕੀ ਛਾਪਦੀ, ਹਿੰਦੀ ਅਰਬੀ ਤੀਜੀ ਫਾਰਸੀ ਮਲਾ ਕੇ ਨਾਲ, ਇਸ ਵਜ੍ਹਾ ਉਰਦੂ ਜ਼ਬਾਨ ਬਣੀ ਜਾਪਦੀ, ਕਚਲੀ ਜੀ ਬੋਲੀ ਛੱਡ ਚਲੇ ਗਏ ਵਲੇਤ ਗੋਰੇ, ਚੜੀ ਵੀ ਜ਼ਹਿਰ ਤੈਨੂੰ ਅੰਗਰੇਜ਼ੀ ਛਾਪਦੀ, ਬਾਬੂ ਜੀ ਪੰਜਾਬੀ ਫਿਰੇ ਸਿੱਖ ਦਾ ਬਾਨਾ, ਹੋਰ ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਤੇ ਬਾਪ ਦੀ। ਜੀ ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਸ਼ਰਮਾ ਜੀ, ਇਹ ਗੱਲ ਠੀਕ ਹੈ ਜੀ। ਪੰਜਾਬੀ ਦਾ ਭਵਿੱਖ ਬਹੁਤ ਹੱਦ ਤੱਕ ਧੁੰਦਲਾ ਵੀ ਲੱਗ ਰਿਹਾ, ਕਿਉਂਕਿ ਪੰਜਾਬੀ ਬੋਲੀ, ਪੰਜਾਬੀ ਸੱਭਿਆਚਾਰ, ਇਹਨੂੰ ਇੱਕ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਖਤਮ ਕੀਤਾ ਜਾ ਰਿਹਾ, ਅਤੇ ਪੰਜਾਬੀ ਮੂਕ ਦਰਸ਼ਕ ਬਣ ਕੇ ਆਪਣੀ ਬਰਬਾਦੀ ਦਾ ਤਮਾਸ਼ਾ ਅਸੀਂ ਬਹੁਤ ਉੱਚੀ ਉੱਚੀ ਜਸ਼ਨ ਮਨਾ ਕੇ ਦੇਖ ਰਹੇ ਹਾਂ ਕਿ ਪੰਜਾਬੀ ਸਾਰੀ ਦੁਨੀਆ ਦੇ ਵਿੱਚ ਤਰੱਕੀ ਕਰ ਗਏ। ਥੋੜ੍ਹਾ ਜਿਹਾ ਡੂੰਘਾਈ ਦੇ ਨਾਲ ਜੇ ਦੇਖਿਆ ਜਾਵੇ ਤਾਂ ਅੱਜ ਨਾ ਕੋਈ ਉਸ ਪੱਧਰ ਦਾ ਪੰਜਾਬੀ ਦੇ ਵਿੱਚ ਲਿਖਿਆ ਪੜ੍ਹਿਆ ਜਾ ਰਿਹਾ, ਨਸ਼ਿਆਂ ਨੇ ਪੰਜਾਬ ਨੂੰ ਸਿਵਿਆਂ ਦੇ ਕੰਢੇ 'ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਪੰਜਾਬੀ ਜੇਕਰ ਖਤਮ ਹੋ ਜਾਂਦੀ ਆ ਤਾਂ ਸਾਡਾ ਵਿਰਸਾ, ਸਾਡਾ ਉਹ ਸਾਰਾ ਸੱਭਿਆਚਾਰ ਖਤਮ ਹੋ ਗਿਆ ਹੋ ਜਾਏਗਾ, ਅਤੇ ਪੰਜਾਬੀ ਬੜੀ ਤੇਜ਼ੀ ਦੇ ਨਾਲ ਖਤਮ ਹੋਣ ਵੱਲੋਂ ਜਾ ਰਹੀ ਆ। ਇਹ ਸਾਡੇ ਨਾਲ ਕਾਲਰਸ ਦੀ ਰਾਏ ਸੀ, ਤੁਹਾਡੀ ਕੀ ਰਾਏ ਹੈ ਤੁਸੀਂ ਵੀ ਆਪਣੇ ਵਿਚਾਰ ਪ੍ਰੋਗਰਾਮ ਦੇ ਵਿੱਚ ਦੇ ਸਕਦੇ ਹੋ। ਅਸੀਂ ਗੱਲ ਜਾਰੀ ਰੱਖਦੇ ਹਾਂ ਪਰ ਇੱਕ ਕਮਰਸ਼ੀਅਲ ਬ੍ਰੇਕ, ਉਹਦੇ ਤੋਂ ਬਾਅਦ ਆ ਕੇ ਅਸੀਂ ਇਸ ਵਿਸ਼ੇ ਦੇ ਬਾਰੇ ਗੱਲਬਾਤ ਜਾਰੀ ਰੱਖਾਂਗੇ। ਵਾਪਸ ਆਉਂਦੇ ਹਾਂ ਕਮਰਸ਼ੀਅਲ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ। ਅਸੀਂ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਹੇ ਹਾਂ ਕਿ ਪੰਜਾਬੀ ਭਾਸ਼ਾ ਦਾ ਭਵਿੱਖ ਕੀ ਆ। ਦੋ ਕਾਲਰਸ ਨੇ ਸਾਡੇ ਕਾਲ ਕੀਤੀ, ਉਹਨਾਂ ਦੇ ਵਿਚਾਰ ਇਹੀ ਸੀ ਕਿ ਭਵਿੱਖ ਧੁੰਦਲਾ। ਇਹਦਾ ਦੂਜਾ ਪਾਸਾ ਇਹ ਹੈ ਕਿ ਦੁਨੀਆ ਦੇ ਵਿੱਚ ਸਿਰਫ ਪੰਜਾਬ ਦੇ ਵਿੱਚ ਜੇਕਰ ਪੰਜਾਬੀ ਦਾ ਮਾੜਾ ਹਾਲ ਆ ਤਾਂ ਪੰਜਾਬ ਤੋਂ ਬਾਹਰ ਬਹੁਤ ਸਾਰੇ ਲੋਕ ਚਲੇ ਗਏ ਆ, ਉਹ ਪੰਜਾਬੀ ਨੂੰ ਬਚਾ ਕੇ ਰੱਖ ਰਹੇ ਆ। ਕੀ ਇੱਦਾਂ ਨਹੀਂ ਲੱਗਦਾ ਕਿ ਉਹ ਪੰਜਾਬੀ ਨੂੰ ਬਚਾਉਣਗੇ? ਦੁਨੀਆ ਭਰ ਦੇ ਵਿੱਚ ਜੇ ਦੇਖਿਆ ਜਾਵੇ 3 ਕਰੋੜ ਦੇ ਕਰੀਬ ਭਾਰਤੀ ਮੂਲ ਦੇ ਲੋਕ ਵਸੇ ਆ, ਜਿਨ੍ਹਾਂ ਦੇ ਵਿੱਚੋਂ ਲਗਭਗ 1/3 ਹਿੱਸਾ ਪੰਜਾਬੀ ਆ। ਬਹੁਤ ਸਾਰੇ ਬਾਹਰ ਨੇ, ਬਰਤਾਨੀਆ ਦੇ ਵਿੱਚ 23 ਲੱਖ ਨੇ, ਕੈਨੇਡਾ ਦੇ ਵਿੱਚ 8 ਲੱਖ, UAE ਦੇ ਵਿੱਚ 7.25 ਲੱਖ ਦੇ ਕਰੀਬ, ਅਮਰੀਕਾ ਦੇ ਵਿੱਚ 6 ਲੱਖ ਪੰਜਾਬੀ ਆ, ਸਾਊਦੀ ਅਰਬ ਦੇ ਵਿੱਚ 6.25 ਲੱਖ ਆ, ਹਾਂਗਕਾਂਗ 'ਚ 2.5 ਲੱਖ ਆ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਪੰਜਾਬੀ ਵੱਸ ਚੁੱਕੇ ਆ। ਜੇ ਤਸਵੀਰ ਦਾ ਦੂਜਾ ਪਾਸਾ ਦੇਖੀਏ ਕਿ
ਪੰਜਾਬੀ ਪੰਜਾਬ ਦੇ ਵਿੱਚੋਂ ਬਾਹਰ ਨਿਕਲ ਕੇ ਪੰਜਾਬੀ ਦੀ ਤਰੱਕੀ ਵਿੱਚ ਹਿੱਸਾ ਨਹੀਂ ਪਾ ਰਹੇ। ਕਾਲਰ ਸਾਡੇ ਨਾਲ ਨੇ, ਉਹਨਾਂ ਦੇ ਵਿਚਾਰ ਸੁਣਦੇ ਹਾਂ। ਜੀ ਸਵਾਗਤ ਹੈ ਜੀ, ਜੀ ਆਇਆਂ ਨੂੰ। ਹੈਲੋ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਤੁਸੀਂ ਪੰਜਾਬੀ ਸ਼ਬਦ ਦੀ ਗੱਲ ਕੀਤੀ ਹੈ ਜੀ, ਜਿਸ ਤਰ੍ਹਾਂ ਚੈਰਿਟੀ ਬਿਗਿਨਸ ਐਟ ਹੋਮ, ਇਸੇ ਤਰ੍ਹਾਂ ਹੀ ਮਾਂ ਬੋਲੀ ਪਹਿਲਾਂ ਮਾਂ ਪਿਓ ਤੋਂ ਬੱਚਾ ਸਿੱਖਦਾ ਜੀ, ਉਹ ਤੋਂ ਬਾਅਦ ਫਿਰ ਉਹ ਸਕੂਲ ਜਾਂਦਾ ਹੈ। ਬਿਲਕੁਲ। ਸਕੂਲ ਦੇ ਵਿੱਚ ਹਰ ਪਿੰਡ ਦੇ ਵਿੱਚ, ਪੰਜਾਬ ਦੀ ਮੈਂ ਗੱਲ ਕਰਨ ਲੱਗਾ ਤੁਹਾਨੂੰ, ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਜਿਹੜਾ ਹੈ ਉਸ ਦੇ ਵਿੱਚ ਅਧਿਆਪਕ ਨਹੀਂ ਜੀ ਹੈ ਜਿਹਨਾਂ ਨੇ ਬੱਚੇ ਨੂੰ ਪੜ੍ਹਾਉਣਾ। ਬਿਲਕੁਲ ਠੀਕ ਗੱਲ ਹੈ। ਦੂਜੀ ਗੱਲ ਪੜ੍ਹਨ ਦੇ ਲਈ ਕੀ ਚਾਹੀਦਾ? ਆਡੋ ਵਿਜ਼ੂਅਲ ਏਡਸ ਚਾਹੀਦੀਆਂ ਨੇ। ਬਿਲਕੁਲ। ਜਦੋਂ ਆਡੋ ਵਿਜ਼ੂਅਲ ਏਡਸ ਹੈ ਹੀ ਨਹੀਂ ਸਰਕਾਰ ਨੇ ਦਿੱਤੀਆਂ, ਪੇਰੈਂਟਸ ਜਿਹੜੇ ਹੈਗੇ ਬੱਚੇ ਉਹ ਬਹੁਤ ਗਰੀਬ, ਪੇਰੈਂਟਸ ਬਹੁਤ ਗਰੀਬ ਨੇ, ਉਹ ਦੇ ਨਹੀਂ ਸਕਦੇ। ਤੇ ਹਰ ਸਕੂਲ ਦੇ ਵਿੱਚ, ਹਰ ਪਿੰਡ ਦੇ ਵਿੱਚ ਅੰਗਰੇਜ਼ੀ ਸਕੂਲ ਖੋਲਿਆ ਵਾ ਜੀ, ਉਹ ਕੁੜੀਆਂ ਦਸ ਦਸ ਪੜ੍ਹੀਆਂ ਹੋਈਆਂ ਰੱਖੀਆਂ ਵੀ, ਉਹਨਾਂ ਨੇ ਬੰਦਾ ਜਿਹੜਾ ਹੈਗਾ ਉਹ ਸ਼ਹਿਰ 'ਚ ਰਹਿੰਦਾ, ਮੋਹਾਲੀ ਰਹਿੰਦਾ ਜਾਂ ਚੰਡੀਗੜ੍ਹ ਰਹਿੰਦਾ ਜਾਂ ਲੁਧਿਆਣਾ ਰਹਿੰਦਾ ਜਾਂ ਕਿਤੇ ਹੋਰ ਥਾਂ ਰਹਿੰਦਾ, ਤੇ ਉਹ ਦੱਸੀ ਜਾਂਦੇ ਮਾੜਾ ਮੋਟਾ ਕਿਤਾਬ ਪਰੇ ਕਰਕੇ ਰੱਖ ਕੇ ਦੱਸੀ, ਪ੍ਰਾਇਮਰੀ ਸਕੂਲ ਦੇ ਵਿੱਚ ਬਿਲਕੁਲ ਵੀ ਉਹਨਾਂ ਦੀ ਡਿਵੈਲਪਮੈਂਟ ਨਹੀਂ ਹੋ ਰਹੀ ਪੰਜਾਬੀ ਦੀ। ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਕਿਤੇ ਅਧਿਆਪਕ ਵੀ ਪੂਰੇ ਆ, ਸਕੂਲ ਵੀ ਚੰਗੇ ਆ, ਕੁਆਲੀਫਾਈਡ ਅਧਿਆਪਕ ਪੜ੍ਹਾ ਰਹੇ ਆ, ਪਰ ਲੋਕ ਫਿਰ ਉਹ 10ਵੀਂ ਪਾਸ ਟੀਚਰਾਂ ਵਾਲੇ ਅੰਗਰੇਜ਼ੀ ਸਕੂਲ ਵਿੱਚ ਬੱਚਿਆਂ ਨੂੰ ਭੇਜਣਾ ਚਾਹੁੰਦੇ ਵੀ ਅਸੀਂ ਅੰਗਰੇਜ਼ੀ ਪੜ੍ਹਾਉਣੀ ਆ, ਪੰਜਾਬੀ ਪੜ੍ਹਾਉਣੀ। ਜੀ ਪੜ੍ਹਾਉਣੀ, ਬਿਲਕੁਲ ਬਿਲਕੁਲ ਠੀਕ। ਉਹ ਕਾਰਨ ਗੱਲ ਇਹ ਹੈ ਜੀ, ਸਰਕਾਰ ਦਾ ਧਿਆਨ ਬਿਲਕੁਲ ਇੱਧਰ ਹੈ ਨਹੀਂ। ਦੂਜੀ ਗੱਲ, ਨੈਕਸਟ ਗੱਲ ਇਹ ਹੈ ਵੀ ਸਾਡੇ ਪੰਜਾਬ ਦੇ ਵਿੱਚ 12 ਕੋਹ ਦੇ ਉੱਤੇ, 12 ਮੀਨਸ 18 ਮੀਲ ਦੇ ਉੱਤੇ ਬੋਲੀ ਬਦਲ ਜਾਂਦੀ ਹੈ। ਹੁਣ ਤੁਸੀਂ ਅੰਮ੍ਰਿਤਸਰ 'ਚ ਚਲੇ ਜਾਓ, ਉਹ ਬਟਨ ਨੂੰ ਬੀੜਾ ਕਹਿੰਦੇ ਨੇ, ਆਪਾਂ ਕਹਿੰਦੇ ਵਿੱਚ ਬਟੇ, ਉਹ ਕਹਿੰਦੇ ਨੇ ਡਾਂਡਾ ਮੀਂਡਾ, ਅਸੀਂ ਕਹਿੰਦੇ ਵਿਚਕਾਰ, ਉਹ ਕਹਿੰਦੇ ਵਿਚਕਾਰ, ਅਸੀਂ ਕਹਿੰਦੇ ਵਿੱਚ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਅਸੀਂ ਕਹਿੰਦੇ ਗੱਬੇ, ਉਹਨਾਂ ਨੂੰ ਸਾਡੀ ਬੋਲੀ ਦਾ ਨਹੀਂ ਪਤਾ ਲੱਗਦਾ। ਇਸੇ ਤਰ੍ਹਾਂ ਗੁਰਦਾਸਪੁਰ ਨਹੀਂ ਪਤਾ ਲੱਗਦਾ, ਖੰਡ ਦੇ ਕੋਲ ਚਲੇ ਜਾਓ ਜੀ ਤੁਸੀਂ, ਖੰਡ ਤੋਂ ਪਰਲੇ ਪਾਸੇ ਮਾਰਾ ਧਾਰਾ ਬੋਲਦੇ ਨੇ ਜੀ, ਤੁਹਾਨੂੰ ਉਹਨਾਂ ਦਾ ਨਹੀਂ ਪਤਾ ਲੱਗਦਾ ਹੈਗਾ ਜੀ ਬੋਲੀ ਉਹ ਇੱਦਾਂ ਦੀ ਬੋਲਦੇ ਨੇ। ਸੋ ਕਹਿਣ ਦਾ ਮਤਲਬ ਇਹ ਵੀ ਸਾਡੀ ਇਹ ਜਿਹੜੀ ਹੈਗੀ ਹੈ ਨਾ, ਇੱਕ ਦੂਜੇ ਨੂੰ ਆਹ ਕਮਿਊਨੀਕੇਸ਼ਨ ਜਿਹੜਾ ਹੈਗਾ, ਇਹਦਾ ਗੈਪ ਜਿਹੜਾ ਹੈਗਾ ਇਹ ਬਹੁਤ ਪਿਆ ਹੋਇਆ, ਤੇ ਜਿਸ ਕਰਕੇ ਅਸੀਂ ਇੱਕ ਦੂਜੇ ਦੀ ਬੋਲੀ ਸਮਝਦੇ ਨਹੀਂ। ਜਿਹੜੀ ਪੜ੍ਹਾਈ ਹੈ, ਪੜ੍ਹਾਈ ਸਾਡੀ ਜਿਹੜੀ ਹੈ, ਸਰਕਾਰ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦੀ ਹੈਗੀ, ਜਿਸ ਕਰਕੇ ਸਾਡਾ ਮਿਆਰ ਜਿਹੜਾ ਹੈ ਜੀ ਉਹ ਨੀਵਾਂ ਹੋ ਰਿਹਾ ਸਰ ਜੀ। ਬਾਕੀ ਮੈਂ ਤਾਂ ਹੋਰ ਕੁਛ, ਕਿੱਥੋਂ ਕਾਲ ਕਰ ਰਹੇ ਹੋ ਜੀ? ਮੈਂ ਸਰ ਜੀ ਬ੍ਰਿਟਿਸ਼ ਕੋਲੰਬੀਆ ਤੋਂ ਕਰਦਾ, BC ਤੋਂ ਜੀ। ਜੀ, ਇੱਥੇ ਤਾਂ ਪੰਜਾਬੀ ਬਹੁਤ ਤਰੱਕੀ ਕਰ ਗਈ ਹੈ ਜੀ, ਕਿ ਇੱਦਾਂ ਨਹੀਂ ਲੱਗਦਾ ਇੱਥੇ ਸਰ ਜੀ? ਪੁੱਤਰਾ ਜੀ ਕੁਛ ਹੁਣ ਦੇਖੋ, ਮੇਰਾ ਪੋਤਾ ਪੜ੍ਹਦਾ ਜੀ, ਮੈਂ ਉਹਨੂੰ ਪੜ੍ਹਾਉਂਦਾ, ਮੇਰਾ ਪੋਤਾ ਜੀ, ਮੈਂ ਕਹਿੰਦਾ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਹੈਗਾ ਜੀ ਵੀ ਉਹ ਅਜੇ 6.5 ਸਾਲ ਦਾ ਹੈ, ਉਹ ਇੰਗਲਿਸ਼ ਵਿੱਚ ਵੀ ਅਤੇ ਪੰਜਾਬੀ ਵਿੱਚ ਵੀ, ਅਤੇ ਘਰ ਉਹਨੇ ਕਦੇ ਵੀ ਇੰਗਲਿਸ਼ 'ਚ ਗੱਲ ਨਹੀਂ ਕੀਤੀ, ਆਪਣੇ ਪੇਰੈਂਟਸ ਨਾਲ ਤਾਂ ਗੱਲ ਕਰਦਾ, ਮੇਰੇ ਨਾਲ ਤਾਂ ਕਦੇ ਵੀ ਨਹੀਂ ਉਹਨੇ ਇੰਗਲਿਸ਼ 'ਚ ਗੱਲ ਕੀਤੀ। ਜੀ, ਬਾਹਰ ਖੇਡਦਾ ਕਰਦਾ। ਬਹੁਤ ਚੰਗੀ ਗੱਲ ਕੀਤੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਪੰਜਾਬੀ ਨੂੰ ਬਚਾਉਣ ਦਾ ਯਤਨ ਕਰ ਰਹੇ ਹੋ ਜੀ, ਮਿਹਰਬਾਨੀ ਜੀ। ਹਾਂਜੀ, ਚਲ ਥੈਂਕ ਯੂ ਜੀ, ਸਵਾਗਤ ਹੈ ਪ੍ਰੋਗਰਾਮ ਵਿੱਚ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ ਜੀ? ਵਰਜੀਨੀਆ ਤੋਂ ਘੁੰਮਣ ਬੋਲਦਾ ਜੀ। ਘੁੰਮਣ ਸਾਹਿਬ, ਪਹਿਲਾਂ ਤੁਸੀਂ ਚਲੋ ਪੰਜਾਬ ਵੱਲ, ਪੰਜਾਬ ਦੇ ਵਿੱਚ ਜਿੰਨੇ ਵੀ ਆਪਣੇ ਸਿੱਖ ਨੇਤਾ ਨੇ ਜੀ ਸਮਝਦੇ ਆ, ਉਹ ਵਿੱਚ ਹਿੰਦੀ ਬੋਲਦੇ ਆ, ਨਾ ਹਿੰਦੀ ਰਲਾਉਂਦੀ ਆ, ਅੱਜ ਚ ਪੰਜਾਬੀ ਕਿਸੇ ਵੀ ਨਿਊਜ਼ ਚੈਨਲ ਤੇ ਵੇਖੋ, ਜੇ ਪੁਲਿਸ ਵਾਲਾ ਕੋਈ ਆਉਂਦਾ ਤੂੰ ਇੱਕ ਪੰਜਾਬ ਪੁਲਿਸ ਵਿੱਚ ਆ, ਪਹਿਲਾਂ ਤਾਂ ਉਹ ਹਿੰਦੀ ਬੋਲੂਗਾ, ਜੇ ਨਹੀਂ ਤੇ ਫਿਰ ਪੰਜਾਬੀ ਹਿੰਦੀ ਵਿੱਚ ਬੋਲਣੀ, ਪਹਿਲਾਂ ਤਾਂ ਇਹਨਾਂ ਨੂੰ ਬੋਲਣੀ ਨਹੀਂ ਆਉਂਦੀ, ਤੇ ਜੇ ਬੋਲਣੀ ਚੱਜ ਨਾ ਬੋਲੋ ਬੇੜਾ ਕਰਕ ਤੇ ਕੀਤਾ ਉੱਥੋਂ ਪੰਜਾਬ। ਇਹਦਾ ਕਾਰਨ ਕੀ ਹੈ? ਉਹ ਆਪਣੀ ਪੰਜਾਬੀ ਛੱਡ ਕੇ ਹਿੰਦੀ ਚ ਇੰਟਰਵਿਊ ਦੇਣਾ ਕਿਉਂ ਪਸੰਦ ਕਰਦੇ ਆ ਚੈਨਲ ਤੇ? ਇਹਦੇ ਰੱਬ ਜਾਣਾ, ਤੁਸੀਂ ਬਾਦਲ ਨੂੰ ਵੇਖ ਲਓ ਤੇ ਮੁੰਡੇ ਨੂੰ ਵੇਖ ਲਓ, ਤੁਸੀਂ ਉੱਠ ਜਾਓ, ਵੱਡੇ ਲੀਡਰ ਆਪਣੇ ਨੂੰ ਖਵਾਉਂਦੇ, ਬੜੇ ਵੱਡੇ ਹੀ ਨਾਅਰੇ ਮਾਰਦੇ ਆ, ਇੱਥੋਂ ਤੱਕ
ਉਹਨੂੰ ਅਵਤਾਰ ਸਿੰਘ ਮੱਕੜ ਨੂੰ ਵੇਖ ਲਓ, ਕਿਸੇ ਚੈਨਲ ਦੇ ਉੱਤੇ ਆਪਣਾ ਵੀਡੀਓ ਤੇ ਕੁਝ ਕਰਦਾ ਉਹ। ਪਰ ਉਹਨਾਂ ਦਾ ਪੰਜਾਬੀ ਮੋਢੀ ਨੇ ਨਾ ਉਹ, ਉਹਨਾਂ ਦਾ ਲੌਜਿਕ ਇਹ ਆ ਘੁੰਮਣ ਸਾਹਿਬ ਕਿ ਜਦੋਂ ਅਸੀਂ ਹਿੰਦੀ ਦੇ ਵਿੱਚ ਗੱਲ ਕਰਦੇ ਹਾਂ ਤਾਂ ਸਾਡੇ ਜਿਹੜੀ ਗੱਲ ਆ ਅਸੀਂ ਜਿਹੜੀ ਕਹਿਣੀ ਚਾਹੁੰਦੇ ਹਾਂ ਉਹ ਸਾਰੇ ਦਰਸ਼ਕਾਂ ਤੱਕ ਪਹੁੰਚ ਜਾਂਦੀ ਪੂਰੇ ਹਿੰਦੁਸਤਾਨ ਦੇ ਵਿੱਚ, ਇਹ ਠੀਕ ਨਹੀਂ ਇਹ ਤਾਂ? ਨਹੀਂ ਨਹੀਂ ਨਹੀਂ, ਤੁਸੀਂ ਪੰਜਾਬੀ ਬੋਲੋ, ਮੈਂ ਹੀ ਹੁਣ ਇੱਥੇ ਪੰਜਾਬੀ ਬੋਲ ਦਿਆਂ, ਹੁਣ ਅਮਰੀਕਾ ਵੱਲ ਆ ਜਾਓ ਜੀ, ਤੁਸੀਂ ਦੂਰ ਨਾ ਜਾਓ, ਇੱਥੇ ਬੱਚਾ ਇੱਥੇ ਇੰਟਰਨੈਟ ਭਾਸ਼ਾ ਇੰਗਲਿਸ਼ ਹੈਗੀ ਹੈ ਤੁਹਾਡੀ, ਬੱਚੇ ਨੇ ਇੰਗਲਿਸ਼ ਬੋਲਣੀ ਆ, ਉਹ ਸਕੂਲੇ ਜਾਏ ਚਾਹੇ ਨਾ ਜਾਏ, ਤੇ ਜੇ ਘਰ ਵੀ ਅਸੀਂ ਇੱਕ ਤੇ ਸਾਨੂੰ ਉਨੀ ਕੁ ਹੁੰਦੀ ਆ, ਅੱਧ ਚ ਅਸੀਂ ਹਟ ਜਾਂਦੇ ਹਾਂ, ਕਿਉਂ ਜਿੰਨੀ ਕੋਈ ਸਾਨੂੰ ਤੁਹਾਨੂੰ ਪਤਾ ਹੀ ਉੱਥੇ ਜਿੰਨੇ ਕੋਈ ਪੜ੍ਹ ਕੇ ਆਏ, ਜਿੰਨੇ ਕੋਈ ਐਜੂਕੇਟਡ ਉੱਥੋਂ ਲੈ ਗਏ ਆ, ਅੱਧੀ ਸਾਡੀ ਇੰਗਲਿਸ਼ ਉੱਥੇ ਮੁੱਕ ਜਾਂਦੀ ਆ, ਤੇ ਉਹਨਾਂ ਨੂੰ ਘਰ ਆਣ ਕੇ ਪੁੱਠੀ ਮੂੰਹ ਕਰ ਕਰਕੇ ਬੋਲਦੇ ਆ, ਉਹ ਇੰਗਲਿਸ਼ ਚ ਤੇ ਬੋਲਣੀ ਆ, ਤੇ ਪੰਜਾਬੀ ਅਸੀਂ ਕਿਉਂ ਭੁੱਲੀਏ, ਉਹਨੂੰ ਘਰ ਆਣ ਕੇ ਕਮ ਸੇ ਕਮ ਪੰਜਾਬੀ ਤੇ ਬੋਲੋ, ਤੇ ਬੁੱਤ ਪਾਣੀ ਫੜਾ ਦੇ, ਕੁਛ ਨਾ ਕੁਛ ਕਰ ਦੇ, ਇਹ ਸਾਡੀਆਂ ਭਾਜੀ ਸਾਹਿਬ ਬਹੁਤ ਜ਼ਿਆਦਾ ਕਮਜ਼ੋਰੀਆਂ ਨੇ, ਇਹ ਲੋਕਾਂ ਨੇ ਉਹਨਾਂ ਦੇ ਅਮਰੀਕਾ ਦੇ ਬੱਚਿਆਂ ਤੇ ਨਾ ਕਰੋ, ਬੱਚਿਆਂ ਦੇ ਜੋ ਸਕੂਲ ਜੋ ਅੱਠ ਕੇ ਤੇ ਸਕੂਲੇ ਰਹਿਣਾ ਤੇ ਇੰਗਲਿਸ਼ ਨੇ ਬੋਲਣੀ ਆ ਪੰਜਾਬੀ ਦਾ। ਇੱਕ ਲੇਖਕ ਹੋਇਆ, ਬਹੁਤ ਵੱਡਾ ਐਕਟਰ ਹੋਇਆ ਹਿੰਦੀ ਫਿਲਮਾਂ ਦਾ, ਤੁਸੀਂ ਜਾਣਦੇ ਹੋਗੇ ਬਲਰਾਜ ਸਾਹਨੀ, ਉਹ ਅੰਗਰੇਜ਼ੀ ਵਿੱਚ ਲਿਖਦਾ ਸੀ, ਉਹਨੇ ਜਿੰਨਾ ਪਹਿਲਾਂ ਲਿਟਰੇਚਰ ਲਿਖਿਆ ਨਾ ਅੰਗਰੇਜ਼ੀ 'ਚ ਲਿਖਦਾ ਸੀ। ਰਵਿੰਦਰ ਨਾਥ ਟੈਗੋਰ ਕੋਲ ਇੱਕ ਵਾਰੀ ਗਿਆ ਤੇ ਰਵਿੰਦਰ ਨਾਥ ਟੈਗੋਰ ਨੇ ਉਹਨੂੰ ਬਲਰਾਜ ਸਾਹਨੀ ਨੂੰ ਕਿਹਾ ਵੀ ਤੂੰ ਆਪਣੀ ਮਾਂ ਬੋਲੀ 'ਚ ਕਿਉਂ ਨਹੀਂ ਲਿਖਦਾ? ਬਲਰਾਜ ਸਾਹਨੀ ਕਹਿੰਦਾ ਦਰਅਸਲ ਮੇਰੇ ਮਨ ਦੇ ਜਿਹੜੇ ਭਾਵ ਆ ਉਹਨਾਂ ਦਾ ਪੱਧਰ ਇੰਨਾ ਉੱਚਾ ਆ ਕਿ ਉਹ ਪੰਜਾਬੀ ਦੇ ਵਿੱਚ ਸਮਾਉਂਦੇ ਨਹੀਂ, ਇਸ ਕਰਕੇ ਮੈਨੂੰ ਅੰਗਰੇਜ਼ੀ 'ਚ ਲਿਖਣਾ ਪੈਂਦਾ ਜਿਹੜੀ ਕਿ ਇੰਟਰਨੈਸ਼ਨਲ ਲੈਂਗੁਏਜ ਆ। ਅਤੇ ਰਵਿੰਦਰ ਨਾਥ ਟੈਗੋਰ ਨੇ ਬਲਰਾਜ ਸਾਹਨੀ ਨੂੰ ਜਵਾਬ ਦਿੱਤਾ ਸੀ ਕਿ ਤੇਰੇ ਮਨ ਦੇ ਭਾਵ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲੋਂ ਵੀ ਉੱਚੇ ਆ, ਜੇ ਉਹ ਇਸ ਭਾਸ਼ਾ ਦੇ ਵਿੱਚ ਲਿਖ ਸਕਦੇ ਆ ਤਾਂ ਤੂੰ ਕਿਉਂ ਨਹੀਂ? ਉਹਦੇ ਤੋਂ ਬਾਅਦ ਬਲਰਾਜ ਸਾਹਨੀ ਨੇ ਬਹੁਤ ਕਮਾਲ ਦਾ ਸਾਹਿਤ ਜਿਹੜਾ ਪੰਜਾਬੀ ਦੇ ਵਿੱਚ ਰਚਿਆ। ਜੀ ਸਵਾਗਤ ਹੈ ਜੀ, ਜੀ ਆਇਆਂ ਨੂੰ। ਹੈਲੋ, ਹਾਂਜੀ ਜੀ, ਕੌਣ ਬੋਲ ਰਹੇ ਹੋ ਜੀ ਤੁਸੀਂ ਤੇ ਕਿੱਥੋਂ ਬੋਲ ਰਹੇ ਹੋ ਜੀ? ਮੈਂ ਜਸਵਿੰਦਰ ਸਿੰਘ ਬੋਲ ਰਿਹਾ ਹਾਂ ਜੀ। ਜੀ ਜੀ ਜੀ, ਤੁਹਾਨੂੰ ਕੀ ਲੱਗਦਾ ਜਸਵਿੰਦਰ ਸਿੰਘ ਜੀ, ਪੰਜਾਬੀ ਭਾਸ਼ਾ ਦਾ ਭਵਿੱਖ ਚੰਗਾ ਕਿ ਧੁੰਦਲਾ ਆ ਜੀ? ਧੁੰਦਲਾ ਹੀ ਹੈ ਜੀ, ਇਹ ਤਾਂ ਦੇਖੋ ਆਪਣੇ ਮਾਂ ਬਾਪ ਨੂੰ ਚਾਹੀਦਾ ਪਹਿਲਾਂ ਤਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਓ। ਮੈਂ ਤਾਂ ਆਪਣੇ ਬੱਚੇ ਵਾਸਤੇ ਮੁੰਡੇ ਵਾਸਤੇ ਕਹਿ ਲਾ ਵੀ ਪੰਜਾਬ ਤੋਂ ਲੈ ਕੇ ਆਇਆ ਪੰਜਾਬੀ ਤੇ ਉਹਨੂੰ ਸਰਦਾਰ ਬਣਾਇਆ, ਤਾਂ ਪਹਿਲੇ ਤਾਂ ਪਹਿਲੀ ਗੱਲ ਤਾਂ ਜਿਹੜੇ ਗਾਣੇ ਆ ਆਪਣੇ ਜਿਹੜੇ ਪੰਜਾਬੀ ਦੇ ਉਹਦੇ ਵਿੱਚ ਤਾਂ ਮੰਨ ਲਓ 65% ਤਾਂ ਅੰਗਰੇਜ਼ੀ ਵਿੱਚ ਕੀਤੀ, ਉਹ ਤਾਂ ਫਿਰ ਹੁਣ ਪੰਜਾਬੀ ਵਿੱਚ ਕਿਆ ਰਹਿ ਗਈ ਉਹਦੇ? ਬਿਲਕੁਲ ਬਿਲਕੁਲ ਠੀਕ ਗੱਲ ਹੈ। ਤੁਸੀਂ ਇਹ ਦੇਖੋ ਵੀ ਹੁਣ ਰੈਪ ਉਹਦੇ ਵਿੱਚ ਮਿਕਸ ਕਰਤਾ ਕਾਲਿਆਂ ਵਾਲਾ ਨੱਚਣ ਗਾਣੇ ਵਾਲਾ, ਅਸੀਂ ਕਾਲੇ ਥੋੜੀ ਆ, ਅਸੀਂ ਸਰਦਾਰ ਆ। ਪਰ ਇਹ ਨਹੀਂ ਲੱਗਦਾ ਜੇ ਬੱਚੇ ਅੰਗਰੇਜ਼ੀ ਸਿੱਖਣਗੇ ਚਾਹੇ ਉਹ ਪੰਜਾਬ ਦੇ ਆ ਜਾਂ ਇੱਥੇ ਆ, ਉਹਦੇ 'ਚ ਜ਼ਿਆਦਾ ਨੌਕਰੀਆਂ ਮਿਲ ਗਈਆਂ, ਜ਼ਿਆਦਾ ਰੁਜ਼ਗਾਰ ਮਿਲੂਗਾ? ਪੰਜਾਬੀ ਪੜ੍ਹ ਕੇ ਕੀ ਮਿਲਣਾ ਜੀ? ਨਹੀਂ ਜੀ, ਪੰਜਾਬੀ ਪੜ੍ਹ ਕੇ ਕਿਉਂ ਨਹੀਂ ਮਿਲਣਾ? ਦੇਖੋ ਸਿੰਘ ਜਿਹੜੇ ਅਸੀਂ ਪੰਜਾਬੀ ਤੋਂ ਪਹਿਚਾਣੇ ਜਾਂਦੇ ਆ, ਸਾਡੀ ਜਿਹੜੀ ਲੈਂਗੁਏਜ ਹੈ ਨਾ, ਮਾਂ ਬੋਲੀ ਆ, ਉਹ ਜ਼ਰੂਰੀ ਆ ਸਾਡੇ ਵਾਸਤੇ। ਜਿਹੜੀ ਅੰਗਰੇਜ਼ੀ ਆ ਤਾਂ ਸਕੂਲਾਂ 'ਚ ਤਾਂ ਬੱਚੇ ਨੇ ਸਿੱਖ ਹੀ ਲੈਣੀ ਹੈ ਜਾ ਕੇ, ਜੀ ਠੀਕ ਹੈ ਨਾ ਜੀ। ਜਿਹੜੀ ਹੁਣ ਪੰਜਾਬੀ ਥੋੜੀ ਸਕੂਲਾਂ 'ਚ ਜਾਂ ਅਮਰੀਕਾ 'ਚ ਜਾਂ ਕੈਨੇਡਾ 'ਚ ਜਾ ਕੇ ਬੱਚੇ ਸਿੱਖਣਗੇ? ਕਦੇ ਵੀ ਨਹੀਂ ਸਿੱਖਣਗੇ। ਹੁਣ ਜਿੱਦਾਂ ਉਹਨਾਂ ਨੂੰ ਸਿਖਾਉਂਗੇ, ਕਲਚਰ ਦੱਸੂਗੇ ਵੀ ਇਹ ਸਾਡੀ ਆ ਪੰਜਾਬੀ ਮਾਂ ਬੋਲੀ ਪੰਜਾਬੀ ਆ, ਸਾਡਾ ਪਿਓ ਕਿੱਥੋਂ, ਸਾਡੀ ਮਾਂ ਕਿੱਥੋਂ ਆ, ਠੀਕ ਹੈ ਨਾ, ਪੰਜਾਬ ਤੋਂ, ਤੇ ਇਹ ਸਿੱਖਦੇ ਉਹ ਤਾਂ ਜ਼ਰੂਰੀ, ਬਹੁਤ ਜ਼ਰੂਰੀ, ਲਾਜ਼ਮੀ ਆ, ਨਹੀਂ ਤਾਂ ਪੰਜਾਬੀ ਦਾ ਖਾਤਮਾ ਹੀ ਆ। ਇੱਥੇ ਤੁਸੀਂ ਗੁਰਦੁਆਰਿਆਂ 'ਚ ਚਲੇ ਜਾਓ, ਸਾਡਾ ਲੰਗਰ ਹੁੰਦਾ, ਸਾਡਾ ਪੰਜਾਬੀ ਗੁਰਦੁਆਰੇ 'ਚ ਸਿੱਖੀ ਦਾ ਲੰਗਰ ਆ, ਠੀਕ ਹੈ ਨਾ, ਉੱਚੇ ਪਾਠੀ ਗੁਰਦੁਆਰੇ ਵਿੱਚ ਆ, ਵਾਲਨਟ ਗੁਰਦੁਆਰੇ, ਉੱਥੇ ਬੱਚਿਆਂ ਵਾਸਤੇ ਪੀਜ਼ਾ ਆਰਡਰ ਕਰਦੇ ਆ। ਜੀ ਜੀ ਜੀ, ਮਿਹਰਬਾਨੀ ਜੀ, ਸ਼ੁਕਰੀਆ, ਥੈਂਕ ਯੂ ਵੈਰੀ ਮਚ। ਇਹ ਦੋਸਤੋ ਗੱਲ ਬੜੀ ਵਿਵਾਦਪੂਰਨ ਆ, ਕਈ ਵਾਰੀ ਸਮਝ ਵੀ ਨਹੀਂ ਆਉਂਦੀ ਸਾਨੂੰ,
ਕਿ ਅੰਗਰੇਜ਼ੀ ਅੰਤਰਰਾਸ਼ਟਰੀ ਭਾਸ਼ਾ ਆ, ਇਹ ਸਿੱਖਣੀ ਚਾਹੀਦੀ ਹੈ ਬੱਚਿਆਂ ਨੂੰ, ਬੱਚਿਆਂ ਨੇ ਤਰੱਕੀ ਇਹਦੇ 'ਚ ਕਰਨੀ ਆ ਕਿ ਅੰਗਰੇਜ਼ੀ ਪਹਿਲਾਂ ਆਉਣੀ ਚਾਹੀਦੀ ਹੈ। ਇੱਕ ਮੱਤ ਜਿਹੜੇ ਭਾਸ਼ਾ ਵਿਗਿਆਨੀ ਆ ਉਹਨਾਂ ਨੇ ਬਹੁਤ ਸਮਾਂ ਪਹਿਲਾਂ ਚਰਚਾ ਦੇ ਵਿੱਚ ਆਈ ਸੀ ਕਿ ਜਿਹੜੀ ਮਦਰ ਟੰਗ ਆ ਇਹ ਹਿੰਡਰੈਂਸ ਕ੍ਰੀਏਟ ਕਰਦੀ ਆ ਅੰਗਰੇਜ਼ੀ ਸਿੱਖਣ ਦੇ ਵਿੱਚ। ਜਦੋਂ ਕਿ ਇਹ ਵੇਲਾ ਆਇਆ ਸੀ ਜਦੋਂ ਕਿ ਗੱਲਾਂ ਹੋਈਆਂ ਸੀ, ਉਹ ਜਿਹੜੇ ਬੱਚੇ ਉਸ ਤਰੀਕੇ ਦੇ ਨਾਲ ਪੜ੍ਹੇ ਆ ਹੁਣ ਜਵਾਨ ਹੋ ਗਏ ਆ, ਅਤੇ ਇਹ ਕਹਿੰਦੇ ਰੀਸਰਚ ਦੱਸਦੀ ਆ ਕਿ ਉਹ ਬੱਚੇ ਆਪਣੇ ਭਾਵ ਜਾਂ ਸਾਰਾ ਕੁਝ ਉਸ ਤਰ੍ਹਾਂ ਨਹੀਂ ਪ੍ਰਗਟ ਕਰ ਸਕਦੇ ਜਿਸ ਤਰ੍ਹਾਂ ਉਹ ਆਪਣੀ ਮਾਂ ਬੋਲੀ ਦੇ ਵਿੱਚ ਪ੍ਰਗਟ ਕਰ ਸਕਦੇ ਆ। ਮਸਲਨ ਸਾਡੀ ਮਾਂ ਬੋਲੀ ਪੰਜਾਬੀ ਆ, ਅਸੀਂ ਘਰ ਦੇ ਵਿੱਚ ਸਾਰਾ ਦਿਨ ਪੰਜਾਬੀ ਬੋਲਦੇ ਹਾਂ, ਤਾਂ ਇਹ ਭਾਸ਼ਾ ਵਿਗਿਆਨੀ ਕਹਿੰਦੇ ਆ ਕਿ ਉਸ ਬੱਚੇ ਨੂੰ ਘੱਟੋ ਘੱਟ 9 ਸਾਲ ਉਸੇ ਭਾਸ਼ਾ ਦੇ ਵਿੱਚ ਰੱਖਿਆ ਜਾਵੇ, ਉਹਦੇ ਤੋਂ ਬਾਅਦ ਉਹਨੂੰ ਦੂਜੀ ਭਾਸ਼ਾ ਦਿੱਤੀ ਜਾਵੇ, ਅਤੇ ਫਿਰ 12 ਸਾਲ 'ਤੇ ਉਹਨੂੰ ਤੀਜੀ ਭਾਸ਼ਾ। ਮਤਲਬ ਪੰਜਾਬ ਦੇ ਵਿੱਚ ਜੇਕਰ ਕਿਸੇ ਨੇ ਅੰਗਰੇਜ਼ੀ ਸਿੱਖਣੀ ਆ ਤਾਂ ਉਹਨੂੰ 12 ਸਾਲਾਂ ਦੇ ਬੱਚੇ ਨੂੰ ਅੰਗਰੇਜ਼ੀ ਸਿਖਾਉਣੀ ਚਾਹੀਦੀ ਹੈ, ਉਹ ਤੋਂ ਪਹਿਲਾਂ ਬਿਲਕੁਲ ਨਹੀਂ। ਅਤੇ ਜਦੋਂ 12 ਸਾਲਾਂ ਦੇ ਬੱਚੇ ਨੂੰ ਅਸੀਂ ਅੰਗਰੇਜ਼ੀ ਸਿਖਾਵਾਂਗੇ ਤਾਂ ਉਹ ਜ਼ਿਆਦਾ ਚੰਗੀ ਤਰ੍ਹਾਂ ਅੰਗਰੇਜ਼ੀ ਨੂੰ ਸਿੱਖ ਸਕੇਗਾ, ਜੇ ਉਹਨੂੰ ਤੁਸੀਂ ਪਹਿਲੀ ਜਮਾਤ ਤੋਂ ਹੀ ਪੰਜਾਬੀ ਦੇ ਨਾਲ ਅੰਗਰੇਜ਼ੀ ਪੜ੍ਹਾਉਣੀ ਸ਼ੁਰੂ ਕਰ ਦਿੱਤੀ, ਉਹ ਜ਼ਿਆਦਾ ਚੰਗੀ ਤਰ੍ਹਾਂ ਨਾ ਅੰਗਰੇਜ਼ੀ ਆਊਗੀ ਉਹਨੂੰ, ਨਾ ਉਹਨੂੰ ਪੰਜਾਬੀ ਆਊਗੀ। ਸਾਡੇ ਪੰਜਾਬ ਦੇ ਵਿੱਚ ਬੜੇ ਮਾਣ ਨਾਲ ਲੋਕ ਇਹ ਗੱਲ ਕਹਿੰਦੇ, ਸਾਡਾ ਬੱਚਾ ਜੀ 1.5 ਨਹੀਂ ਪਤਾ ਉਹਨੂੰ ਕਿੰਨਾ ਹੁੰਦਾ, 2.5 ਨਹੀਂ ਪਤਾ, ਪਰ ਅੰਗਰੇਜ਼ੀ ਵਿੱਚ ਵੀ ਉਹਦੇ ਥੋੜ੍ਹੀ ਅੱਗੇ ਜਾ ਕੇ ਉਹਦੇ ਕੋਲੋਂ ਜਿਹੜਾ ਉਹਦਾ ਮੈਟਰ ਆ ਉਹ ਮੁੱਕ ਜਾਂਦਾ, ਉਹ ਗੱਲ ਨਹੀਂ ਕਰ ਸਕਦਾ। ਕੁਛ ਕਾਲਰ ਸਾਡੇ ਨਾਲ ਨੇ, ਮਾਫੀ ਚਾਹੁੰਦੇ, ਕਾਲ ਡਿਸਕਨੈਕਟ ਹੋ ਗਈ। ਉਹ ਕਦੇ ਵੀ ਇਹ ਭਾਸ਼ਾ ਨੂੰ ਸਿੱਖ ਨਹੀਂ ਸਕਦਾ, ਇਹ ਪਿੱਛੇ ਜਿਹਾ ਫਿਰ ਰੌਲਾ ਪਿਆ ਕਿ ਜੀ ਪੰਜਾਬੀ ਭਾਸ਼ਾ ਖਤਮ ਹੋ ਰਹੀ, ਔਰ ਇਹ ਰੌਲਾ ਜਾਇਜ਼ ਸੀ। ਠੀਕ ਆ, ਉਹ ਯੂਨੈਸਕੋ ਦੀ ਰਿਪੋਰਟ ਦੇ ਵਿੱਚੋਂ ਨਹੀਂ ਆਇਆ ਕਿ ਪੰਜਾਬੀ ਭਾਸ਼ਾ ਖਤਮ ਹੋ ਰਹੀ, ਬਹੁਤ ਸਾਰੀਆਂ ਭਾਸ਼ਾਵਾਂ ਦੁਨੀਆ ਦੇ ਵਿੱਚ ਖਤਮ ਹੋ ਰਹੀਆਂ। ਭਾਰਤ ਦੇ ਵਿੱਚ 197 ਭਾਸ਼ਾਵਾਂ ਖਤਰੇ 'ਚ ਨੇ, ਅਮੈਰੀਕਾ ਦੇ ਵਿੱਚ 191 ਭਾਸ਼ਾਵਾਂ ਖਤਰੇ 'ਚ ਨੇ, ਕੈਨੇਡਾ 'ਚ 71 ਭਾਸ਼ਾਵਾਂ ਖਤਰੇ 'ਚ ਨੇ। ਹਰ 15 ਦਿਨ ਬਾਅਦ ਇੱਕ ਬੋਲੀ ਖਤਮ ਹੋ ਰਹੀ ਹੈ, ਔਰ ਇਹ ਸਮੱਸਿਆ ਜਿਹਨੂੰ ਅਸੀਂ ਬੜਾ ਹਲਕਾ ਜਿਹਾ ਕਈ ਵਾਰੀ ਸੋਚ ਲੈਂਦੇ ਹਾਂ ਕਿ ਨਹੀਂ ਜੀ ਸਾਡੀ ਸਮੱਸਿਆ ਤਾਂ ਹੋਰ ਕੋਈ ਆ, ਪੰਜਾਬੀ ਹਾਂ ਸਿੱਖਣੀ ਚਾਹੀਦੀ ਆ। ਇਹ ਇੰਨੀ ਖਤਰਨਾਕ ਸਮੱਸਿਆ ਹੈ ਕਿ ਇਹਦੇ ਨਤੀਜੇ ਸਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਭੁਗਤਣੇ ਪੈ ਸਕਦੇ ਆ। ਜੀ ਸਵਾਗਤ ਹੈ ਜੀ, ਜੀ ਆਇਆਂ ਨੂੰ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਸਿੰਘ ਸੇਖੋਂ ਐਕਸਪੋਰਟ ਤੋਂ ਬੋਲਦਾ ਜੀ। ਜੀ ਸੇਖੋਂ ਸਾਹਿਬ, ਸੇਖੋਂ ਸਾਹਿਬ ਜੀ, ਸੇਖੋਂ ਸਾਹਿਬ ਪੰਜਾਬੀ ਭਾਸ਼ਾ ਦਾ ਭਵਿੱਖ ਤੁਹਾਨੂੰ ਕਿੱਦਾਂ ਲੱਗਦਾ, ਉਜਲਾ ਕਿ ਧੁੰਦਲਾ ਜੀ? ਮੈਂ 2 ਗੱਲਾਂ ਕਰਨੀਆਂ ਜੀ, ਇੱਕ ਤਾਂ ਇਹ ਤੁਹਾਡੇ ਨਾਲ ਵਿਸਤਾਰ ਨਾਲ ਕਰਨੀ, 1 ਮਿੰਟ ਬਾਅਦ 1 ਮਿੰਟ ਹੋਰ ਗੱਲ ਕਰਨੀ ਹੈ, 2 ਗੱਲਾਂ ਰੁਜ਼ਗਾਰੀ ਮੇਰੀ ਸੁਣ ਲਿਓ। ਪੰਜਾਬੀ ਭਾਸ਼ਾ ਦਾ ਜਿਹੜਾ ਬੇੜਾ ਪਾਇਆ ਨਾ, ਇਹ ਸਾਡੀਆਂ ਸਰਕਾਰਾਂ ਨੇ ਪਾਇਆ ਜੀ। ਉਹ ਕਿੱਦਾਂ ਜੀ? ਸੈਂਟਰ ਸਰਕਾਰ ਸਾਡੀ ਕਹਿੰਦੀ ਹੈ ਜਿਹੜੀ ਹੈ, ਹਿੰਦੂ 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 ਹਿੰਦੀ ਹਿੰਦੁਸਤਾਨ ਜੀ, ਹਿੰਦੀ ਦਾ ਨਾਂ ਲੈਂਦੀ ਆ, ਹੁਣ ਵੀ ਲੈਂਦੀ ਆ, ਤੇ ਸਾਰੇ ਜਿਹੜੇ ਬਿਰੰਗ ਬਲੀ ਹੈ ਸਾਰੇ ਜਿਹੜੇ ਸਾਰੇ ਕਹਿੰਦੇ ਆ ਵੀ ਹਿੰਦੂ ਨੂੰ ਅਸੀਂ ਮੁੱਖ ਦੇਣਾ, ਸਾਰੇ ਹਿੰਦੁਸਤਾਨ ਦੂਜਿਆਂ ਨੂੰ ਲੈਣ ਦੇਣਾ। ਸੇਖੋਂ ਸਾਹਿਬ, ਉਹ ਭਾਵੇਂ ਹਿੰਦੂ ਆ, ਉਹਨਾਂ ਨੇ ਹਿੰਦੀ ਕਹਿਣਾ ਚਾਹੀਦਾ, ਕੋਈ ਵੀ ਭਾਸ਼ਾ ਮਾੜੀ ਨਹੀਂ, ਪਰ ਪੰਜਾਬ ਦੇ ਵਿੱਚ ਆਪਣੇ ਸਿੱਖਾਂ ਦੇ ਸਰਦਾਰਾਂ ਦੇ ਸਾਰਿਆਂ ਦੇ ਬੱਚੇ ਅੰਗਰੇਜ਼ੀ ਸਕੂਲਾਂ 'ਚ ਪੰਜਾਬੀ ਛੱਡ ਕੇ ਪੜ੍ਹ ਰਹੇ ਆ, ਉਹ ਕਿਉਂ? ਉਹ ਪੜ੍ਹਦੇ ਜੀ, ਅੱਗੇ ਬਹੁਤ ਖੂਬਸੂਰਤੀ ਨਾਲ ਦੱਸ ਰਹੇ ਆਪਣੇ ਆਦਮੀ ਜਿਹੜੇ, ਬਿਲਕੁਲ ਵੀ ਉਹ ਜਿਹੜੀ ਜਿਹੜੇ ਇਹ ਕਹਿੰਦੇ ਸਾਡੇ ਅੰਗਰੇਜ਼ੀ ਪੜ੍ਹ ਕੇ ਵੱਡੇ ਅਫਸਰ ਬਣਾਉਣੇ, ਡੀਸੀ ਤੋਂ ਤਾਂ ਬਣਾਉਣੇ ਚਾਹੁੰਦੇ ਵੱਡੇ ਅਫਸਰ ਜਿਹੜੇ ਸਕੂਲਾਂ ਜੀ, ਸਕੂਲਾਂ ਜਿਹੜੀ ਹੈ ਨਾ, ਸਕੂਲਾਂ ਚ ਇਹਨਾਂ ਦਾ ਇੰਚਦਾਮ ਵੀ ਕੋਈ ਨੀਗਾ ਵੀ ਉਹ ਪੰਜਾਬੀ ਮਤਲਬ ਲਾਉਂਦੇ ਨੀ ਇਹ ਬੱਚੇ, ਤੇ ਜਿਹੜੇ ਮਾਸਟਰ ਵੀ ਘੱਟ ਬਹੁਤ ਆ ਜਿਹੜੇ ਮਤਲਬ ਪੰਜਾਬੀ ਸਿਖਾਉਣ, ਤੇ ਇਸ ਕਰਕੇ ਸਕੂਲਾਂ ਦਾ ਲੈਵਲ ਜਿਹੜੇ ਸਰਕਾਰੀ ਸਕੂਲਾਂ ਦਾ ਲੈਵਲ ਹੀ ਬਹੁਤ ਡਾਊਨ ਕਰਤਾ ਇਹਨਾਂ ਨੇ ਪੰਜਾਬੀ ਦੇ ਖਾਤੇ ਚ। ਫਿਰ ਇਹਨਾਂ ਨੇ ਪੰਜਾਬੀ ਬੋਲੀ ਬਾਦਲ ਸਾਹਿਬ ਨੇ ਕੀਤੀ, ਤੇ ਕਦੇ ਦਫ਼ਤਰਾਂ ਚ ਪੰਜਾਬੀ ਬੋਲੀ ਹੈਗੀ, ਹੁਣ ਹੋ ਗਈ ਹੈ 75%, ਪਰ ਫਿਰ ਵੀ ਮੇਰੇ ਲੋਕੀ ਹਿੰਦੀ ਤੇ ਦੂਜੇ ਅੰਗਰੇਜ਼ੀ ਗੱਲ ਕੰਮ ਕਰਦੇ ਆ, ਇਹ ਕੋਈ ਇਹਨਾਂ ਨੇ ਉਹਨਾਂ ਨੂੰ ਰੋਕ ਨਹੀਂ ਸਕਦਾ। ਤੁਹਾਡੀ ਗੱਲ ਬਿਲਕੁਲ ਠੀਕ ਆ ਜੀ ਕਿ
ਦਫ਼ਤਰਾਂ ਦੇ ਵਿੱਚ ਹੋਈ ਆ ਪੰਜਾਬੀ, ਪਰ ਉਸ ਪੱਧਰ ਦੇ ਉੱਤੇ ਇਹ ਲਾਗੂ ਨਹੀਂ ਹੋਈ। ਜੀ ਸਵਾਗਤ ਹੈ ਜੀ, ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ ਜੀ? ਮੈਂ ਆਪਣੇ ਬ੍ਰੈਂਪਟਨ ਕੈਨੇਡਾ ਤੋਂ ਬੋਲ ਰਿਹਾ ਜੀ। ਜੀ ਜੀ, ਤੁਹਾਨੂੰ ਲੱਗਦਾ ਜੀ ਪੰਜਾਬੀ ਭਾਸ਼ਾ ਦਾ ਭਵਿੱਖ ਉਜਵਲ ਆ ਜਾਂ ਪੰਜਾਬੀ ਭਾਸ਼ਾ ਹੌਲੀ ਹੌਲੀ ਖਤਮ ਹੋ ਜਾਏਗੀ? ਦੇਖੋ ਭਵਿੱਖ, ਜੇ ਆਪਣੇ ਅਕਾਲੀ ਰਹੇ ਫਿਰ ਤਾਂ ਤੁਹਾਨੂੰ ਪਤਾ ਹੀ ਆ, ਕਿਸੇ ਹੋਰ ਪਾਰਟੀ ਦੇ ਆਉਣ ਨਾਲ ਬਚ ਸਕਦੀ ਜੀ। ਹਾਂਜੀ, ਕਿਸੇ ਹੋਰ ਪਾਰਟੀ ਦੇ ਆਉਣ ਨਾਲ ਬਚ ਸਕਦੀ ਆ ਪੰਜਾਬੀ? ਨਹੀਂ ਨਹੀਂ ਨਹੀਂ, ਪਾਰਟੀਆਂ ਸਾਰੀਆਂ ਵੀ ਸੇਮ ਆ। ਆਪਾਂ ਨੂੰ ਦੇਖੋ ਇੱਥੋਂ ਕੁਛ ਕਰਕੇ, ਆਪਾਂ ਜਿਵੇਂ ਇੱਥੇ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ, ਸਾਰਾ ਕੁਝ ਕਰਦੇ ਆ, ਆਪਾਂ ਹੀ ਇੱਥੇ ਇਨਪੁਟ ਲੈ ਕੇ ਉੱਥੇ ਕੋਈ ਕਰ ਸਕਦੇ, ਉਹਨਾਂ ਨੇ ਕੁਝ ਨਹੀਂ ਕਰਨਾ। ਉਹਨਾਂ ਨੇ ਪੰਜਾਬੀ ਵਾਸਤੇ ਕੋਈ ਵੀ, ਦੇਖੋ ਤੁਸੀਂ ਮੈਨੂੰ ਪਤਾ ਤੁਸੀਂ ਕਿੱਧਰ ਜਾ ਰਹੇ ਹੋ, ਵੀ ਆਮ ਆਦਮੀ ਪਾਰਟੀ, ਕੋਈ ਆਮ ਆਦਮੀ ਦਾ ਪੰਜਾਬੀ ਨੂੰ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਹੈਗਾ ਤਰੱਕੀ ਵਾਸਤੇ ਆ, ਵੀ ਡਰੱਗ ਖਤਮ ਕਰਨ ਲਈ ਕੁਛ ਕਰਨਾ। ਰਾਈਟ ਜੀ, ਰਾਈਟ ਜੀ ਜੀ। ਹਾਂ, ਤੁਸੀਂ ਮੈਨੂੰ ਪਤਾ ਵੀ ਕੀ ਮੈਨੂੰ ਪੁੱਛਣ ਚਾਹੁੰਦੇ, ਉਹ ਵੀ ਗੁੱਡ ਆ। ਰਾਈਟ ਜੀ ਜੀ, ਕਿਉਂਕਿ ਜਦੋਂ ਜਦੋਂ ਦੇਖੋ ਆਪਾਂ ਜਦੋਂ ਕੋਈ ਚੰਗੀ ਕੋਈ ਆਪਣੀ ਪੋਲੀਟੀਕਲ ਪਾਰਟੀ ਗੇਨ ਕਰ ਰਿਹਾ, ਤੁਹਾਨੂੰ ਥੋੜਾ ਜਿਹਾ ਲੂਜ਼ ਕਰਨਾ ਪਊਗਾ। ਰਾਈਟ, ਉਹ ਤਾਂ ਠੀਕ ਆ, ਬਿਲਕੁਲ ਬਿਲਕੁਲ। ਹਾਂ, ਉਹ ਆਪਾਂ ਉਹ ਨਹੀਂ ਗੱਲ ਹੈਗੀ, ਮੈਂ ਸਹੀ ਗੱਲ ਆ। ਪਰ ਦੇਖੋ ਪੰਜਾਬੀ ਚ ਕੀ ਹੋ ਰਿਹਾ, ਦੇਖੋ ਮੈਂ ਤੁਹਾਨੂੰ ਗੱਲ ਦੱਸਦਾ। 30 ਸਾਲ ਪਹਿਲਾਂ ਮੈਂ ਆਪਣੇ ਉੱਥੇ ਆਪਣੇ ਲੁਧਿਆਣੇ ਹੁੰਦਾ ਸੀ ਵੀਰ ਜੀ। ਜੀ ਜੀ। ਤੇ ਉੱਥੇ ਮੈਨੂੰ ਆਪਣੇ ਇੱਕ ਯੂਨੀਵਰਸਿਟੀ ਚ ਆਪਣੇ ਪ੍ਰੋਫੈਸਰ ਦੀ ਜੋਬ ਮਿਲਣੀ ਸੀ, ਸਾਇੰਸ ਪ੍ਰੋਫੈਸਰ ਦੀ ਰਹੀ, ਫਿਜ਼ਿਕਸ ਦੇ ਦੀ। ਜੀ ਜੀ। ਉੱਥੇ ਲਿਖਿਆ ਸੀ ਵੀ 8ਵੀਂ ਤੱਕ ਪੰਜਾਬੀ ਹੋਣੀ ਚਾਹੀਦੀ ਆ। ਬਿਲਕੁਲ ਜੀ, ਸ਼ਰਤ ਹੈਗੀ ਆ। ਹੁਣ ਵੀ ਹੈਗੀ ਆ? ਹਾਂਜੀ, ਹੁਣ ਕਿਸੇ ਹੋਰ ਤਰੀਕੇ ਨਾਲ ਹੋਗੀ, ਪਰ ਜਿਹੜੇ ਪੰਜਾਬ ਦੇ ਵਿੱਚ ਨੌਕਰੀ ਲੈਣੀ ਉਹਨੂੰ 10ਵੀਂ ਤੱਕ ਪੰਜਾਬੀ ਪੜ੍ਹੀ ਹੋਣਾ ਜ਼ਰੂਰੀ ਹੈ ਜੀ। ਹਾਂ, ਉਹ ਮੈਨੂੰ ਉਦੋਂ ਬੜੀ ਖੁਸ਼ੀ ਹੁੰਦੀ ਸੀ ਪੰਜਾਬੀ ਹੋਣ ਕਰਕੇ। ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਫਿਜ਼ਿਕਸ ਦਾ ਪ੍ਰੋਫੈਸਰ ਲੱਗਿਆ ਜੀ, ਮੈਨੂੰ ਲਾਈਕ ਬਹੁਤ ਖੁਸ਼ੀ ਹੋਈ ਸੀ। ਜੀ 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 ਜੀ, ਸ਼ੁਕਰੀਆ ਜੀ, ਮਿਹਰਬਾਨੀ, ਤੁਸੀਂ ਆਪਣੀ ਜਿਹੜੀ ਜਾਣਕਾਰੀ ਸ਼ੇਅਰ ਕੀਤੀ, ਬਹੁਤ ਬਹੁਤ ਸ਼ੁਕਰੀਆ ਜੀ। ਥੈਂਕ ਯੂ। ਇਹ ਗੱਲ ਠੀਕ ਹੈ ਦੋਸਤੋ, ਇਹ ਵੀ ਇੱਕ ਮੁੱਦਾ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੇਲੇ ਜਿਵੇਂ ਇਹਨਾਂ ਨੇ ਸਾਡੇ ਕਾਲਰ ਨੇ ਗੱਲ ਕੀਤੀ ਆ, ਪੰਜਾਬੀ ਤੋਂ ਬਿਨਾਂ ਨੌਕਰੀ ਨਹੀਂ ਸੀ ਮਿਲਦੀ, ਪਰ ਉਹਦਾ ਸਬਸਟੀਟਿਊਟ ਇੱਕ ਹੋਰ ਨਿਕਲ ਗਿਆ, ਉਹਦਾ ਇੱਕ ਵਿਕਲਪ ਲੱਭ ਲਿਆ ਗਿਆ ਕਿ ਪੰਜਾਬ ਹਿਸਟਰੀ ਐਂਡ ਕਲਚਰ ਨਾਂ ਦਾ ਇੱਕ ਸਬਜੈਕਟ ਪੜ੍ਹ ਲਓ ਤੁਸੀਂ ਅੰਗਰੇਜ਼ੀ ਦੇ ਵਿੱਚ, ਪੰਜਾਬੀ ਤੋਂ ਬਚਾਅ ਹੋ ਜੂਗਾ। ਪੰਜਾਬੀ ਭਾਸ਼ਾ, ਇਹ ਮਾਣ ਹੋਣਾ ਚਾਹੀਦਾ ਸਾਨੂੰ, ਔਰ ਇਹ ਬਿਲਕੁਲ ਵੀ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਅੰਗਰੇਜ਼ੀ ਜਿਹੜੀ ਉਹ ਕੋਈ ਅੰਤਰਰਾਸ਼ਟਰੀ ਭਾਸ਼ਾ ਆ, ਜਾਂ ਅੰਗਰੇਜ਼ੀ ਦੇ ਨਾਲ ਕੋਈ ਬਹੁਤ ਜ਼ਿਆਦਾ ਤਰੱਕੀ ਕੀਤੀ ਜਾ ਸਕਦੀ ਹੈ। ਅੰਗਰੇਜ਼ੀ ਭਾਸ਼ਾ ਮਾੜੀ ਨਹੀਂ, ਆਪਣੀ ਜਗ੍ਹਾ ਬਹੁਤ ਵਧੀਆ ਭਾਸ਼ਾ ਆ। ਪੰਜਾਬੀ ਜਿਹੜੀ ਇੰਡੋ ਆਰੀਅਨ ਫੈਮਿਲੀ ਆ, ਉਹਦੀ ਇੱਕੋ ਇੱਕ ਟੋਨਲ ਲੈਂਗੁਏਜ ਆ। ਇਹਦੇ ਵਿੱਚ ਟੋਨ ਦੇ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਨੇ। ਅਸੀਂ ਕਹਿੰਦੇ ਚਾਹ, ਚਾਹ ਖੁਸ਼ੀ, ਚਾਹ ਪੀਣ ਵਾਲੀ ਚਾਹ। ਇਹ ਬਹੁਤ ਘੱਟ ਭਾਸ਼ਾਵਾਂ ਨੇ ਦੁਨੀਆ ਦੀਆਂ, ਔਰ ਕਮਾਲ ਦੀ ਗੱਲ ਇਹ ਆ ਕਿ ਜਿਹੜਾ ਬੰਦਾ ਪੰਜਾਬੀ ਬੋਲ ਸਕਦਾ ਦੁਨੀਆ ਦੀ ਕੋਈ ਵੀ ਭਾਸ਼ਾ ਬੋਲ ਸਕਦਾ, ਬਾਕੀ ਭਾਸ਼ਾਵਾਂ ਦੇ ਵਿੱਚ ਇੱਦਾਂ ਨਹੀਂ। ਜੀ ਸਵਾਗਤ ਹੈ ਜੀ, ਜੀ ਆਇਆਂ ਨੂੰ। ਕਿੰਨੇ ਨੰਬਰ ਜੀ? ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕਿ ਜਿਹੜੀ ਪੰਜਾਬੀ ਭਾਸ਼ਾ ਦਾ ਭਵਿੱਖ ਕਿਸ ਤਰ੍ਹਾਂ ਦਾ ਜੀ? ਅੱਗੇ ਮੈਂ ਗੱਲ ਕਰਕੇ ਗਿਆ ਜੀ ਇਸ ਬਾਰੇ ਜਸਕਰਨ ਜੀ। ਜੀ ਜੀ, ਮੇਰੀ ਗੱਲ ਇਹ ਕਰਾਈ ਗਈ ਸੀ, ਮੈਂ ਤੁਹਾਨੂੰ ਬੇਨਤੀ ਕਰਨੀ ਤੁਹਾਡੇ ਮੀਡੀਆ ਰਾਹੀਂ, ਆਪਣੇ ਮੀਡੀਆ ਰਾਹੀਂ ਗੱਲ ਕਰਨੀ ਸੀ ਵੀ ਸਾਡੇ ਕੱਲ ਆਉਣਾ ਸੀਗਾ ਆਪਣੇ ਨੇ ਫੂਲਕਾ ਸਾਹਿਬ ਨੇ ਕਿਥੋਂ ਬੋਲ ਰਹੇ ਹੋ ਜੀ?
ਮੈਂ ਜੀ ਫਿਲਡਲਫੀਆ ਤੋਂ ਬੋਲ ਰਿਹਾ ਜੀ। ਸਬਜੈਕਟ ਇਹੀ ਆ ਕਿ ਪੰਜਾਬੀ ਦਾ ਫਿਊਚਰ ਕੈਸਾ ਹੋਏਗਾ। ਬਿਲਕੁਲ ਜੀ। ਦੁਨੀਆਂ ਦੇ ਵਿੱਚ 3000 ਲੈਂਗੁਏਜ ਬੋਲੀਆਂ ਜਾਂਦੀਆਂ ਆ ਜੀ, ਜਿਨ੍ਹਾਂ ਦੇ ਵਿੱਚੋਂ 637 ਲੈਂਗੁਏਜ ਰੈਕੋਗਨਾਈਜ਼ ਲੈਂਗੁਏਜ ਕਹਾਉਂਦੀਆਂ ਹੈਗੀਆਂ ਉੱਥੋਂ ਦੀਆਂ ਸਰਕਾਰਾਂ ਦੇ ਮੁਤਲਕਾ ਜੀ, ਜਿਨ੍ਹਾਂ ਦੇ ਵਿੱਚੋਂ 37 ਲੈਂਗੁਏਜ ਪਰਫੈਕਟ ਲੈਂਗੁਏਜ ਕੈਟਾਗਰਾਈਜ਼ ਕੀਤੀਆਂ ਗਈਆਂ। ਉਹਨਾਂ ਦੇ ਵਿੱਚ ਜੀ ਵੀਰ ਜੀ ਰਫਲੀ ਇਹ ਮੰਨਿਆ ਜਾਂਦਾ ਕਿ 6500 ਲੈਂਗੁਏਜ ਦੁਨੀਆਂ ਦੇ ਵਿੱਚ ਬੋਲੀ ਜਾਂਦੀ ਆ। ਚਲੋ ਬਹੁਤ ਬੋਲੀਆਂ ਜਾਂਦੀਆਂ, ਪਰ ਰੈਕੋਗਨਾਈਜ਼ ਜਿਹੜੀਆਂ ਹੈਗੀਆਂ ਉਹ 637 ਹੈਗੀਆਂ, ਤੇ ਜਿਨ੍ਹਾਂ ਦੇ ਵਿੱਚੋਂ 35 ਲੈਂਗੁਏਜ ਜਿਹੜੀਆਂ ਪਰਫੈਕਟ ਲੈਂਗੁਏਜ ਦਾ ਕੈਟਾਗਰਾਈਜ਼ ਕੀਤੀਆਂ ਗਈਆਂ, ਉਹਨਾਂ ਦੇ ਵਿੱਚੋਂ ਪੰਜਾਬੀ ਹੈ। ਪੰਜਾਬੀ ਕਦੀ ਮਰ ਨਹੀਂ ਸਕਦੀ, ਪਰ ਪੰਜਾਬੀ ਨੂੰ ਆਪਣੇ ਹੀ ਮਾਰ ਰਹੇ ਆ। ਪਾਕਿਸਤਾਨ ਦੇ ਵਿੱਚ 9 ਕਰੋੜ ਬੰਦਾ ਪੰਜਾਬੀ ਬੋਲਦਾ, ਉਹ ਪੰਜਾਬੀ ਲੈਂਗੁਏਜ ਜਿਹੜੀ ਹੈਗੀ ਆ ਉਹ ਲਾਹੌਰ ਦੀ ਦੇਣ ਹੈਗੀ ਆ, ਕਦੀ ਮਰ ਨਹੀਂ ਸਕਦੀ, ਇਹ ਵਧੂਗੀ ਔਰ ਆਪਣੇ ਪੈਰ ਜਮਾਊਗੀ ਔਰ ਬਰਕਰਾਰ ਰਹੂਗੀ ਤਾਂ ਜ਼ਿੰਦਗੀ ਤੱਕ ਜੀ। ਬਹੁਤ ਬਹੁਤ ਚੰਗੀ ਆਸ ਆ ਜੀ, ਔਰ ਸਾਨੂੰ ਵੀ ਬਹੁਤ ਖੁਸ਼ੀ ਆ। ਸਾਡੀ ਮਨਸ਼ਾ ਵੀਰ ਜੀ ਇਹੀ ਆ ਕਿ ਪੰਜਾਬੀ ਜ਼ਿੰਦਾ ਰਹੇ, ਜੇ ਪੰਜਾਬੀ ਜ਼ਿੰਦਾ ਤਾਂ ਸਾਡਾ ਸਾਰਾ ਕੁਝ ਜ਼ਿੰਦਾ ਜੀ। ਸ਼ੁਕਰੀਆ ਜੀ। ਬਿਲਕੁਲ ਬਿਲਕੁਲ ਜੀ। ਸਵਾਗਤ ਹੈ ਜੀ, ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਭਾਜੀ ਜੀ। ਪਹਿਲੀ ਗੱਲ ਤਾਂ ਇਹ ਆ ਕਿ ਆਪਣੇ ਪੰਜਾਬੀ ਸੂਬਾ ਬਣਿਆ ਸੀ ਪੰਜਾਬੀ ਦੇ ਲਈ, ਮੇਰਾ ਖਿਆਲ ਹੁਣ ਤਾਂ ਉੱਥੇ ਹੀ ਘਟੀ ਜਾਂਦੀ ਜਿੱਦਾਂ ਆਪਾਂ ਸਾਰੇ ਕਹਿੰਦੇ ਹੀ ਆ ਜੀ। ਤੇ ਫਿਰ ਆਪਾਂ ਕਹਿੰਦੇ ਆ ਕਿ ਉਹ ਸ਼ਾਇਦ ਵਰਲਡ ਓਵਰ ਸਪਰੈਡ ਹੋ ਗਈ ਆ। ਹਾਂਜੀ ਹਾਂਜੀ। ਤੇ ਜਿਹੜੇ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਤੋਂ ਇਮੀਗ੍ਰਾਂਟ ਆਉਣਗੇ, ਉਹਨਾਂ ਨੂੰ ਤਾਂ ਪੰਜਾਬੀ ਆਉਣੀ ਨਹੀਂ, ਸਾਡੇ ਇੱਥੇ ਵਾਲੇ ਬੱਚਿਆਂ ਨੂੰ ਵੀ ਮਤਲਬ ਇਹਨਾਂ ਨੂੰ ਆਉਂਦੀ ਆ, ਇਹਨਾਂ ਨੇ ਆਪਣੇ ਗਾਹਾਂ ਬੱਚਿਆਂ ਨੂੰ ਨਹੀਂ ਸਿਖਾਉਣੀ, ਤੇ ਇੰਡੀਆ ਤੋਂ ਆਉਣ ਵਾਲੇ ਜਿਹੜੇ ਪੰਜਾਬ ਤੋਂ ਉਹਨਾਂ ਨੂੰ ਵੀ ਨਹੀਂ ਆਉਣੀ। ਸਾਡੀ ਚਿੰਤਾ ਬਿਲਕੁਲ ਇਹੀ ਆ ਜਿਹੜੀ ਤੁਸੀਂ ਦੱਸ ਰਹੇ ਹੋ, ਬਿਲਕੁਲ ਇਹੀ ਚਿੰਤਾ ਸਾਡੀ। ਹਾਂਜੀ ਹਾਂਜੀ। ਤੇ ਨਾਲੇ ਦੂਜੀ ਗੱਲ ਇਹ ਆ ਕਿ ਜਿੱਦਾਂ ਹੁਣ ਆਪਣੀ ਸ਼੍ਰੋਮਣੀ ਕਮੇਟੀ ਜਿੱਦਾਂ ਆਪਾਂ ਕਹਿੰਦੇ ਆਪਣੇ ਕੋਲ ਗ੍ਰੰਥ ਆ ਗੁਰੂ ਗ੍ਰੰਥ ਸਾਹਿਬ, ਹਾਂਜੀ, ਉਹਦੇ ਕਰਕੇ ਨਹੀਂ ਪੰਜਾਬੀ ਮਰਦੀ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਗੁਰਦੁਆਰਿਆਂ ਦੇ ਵਿੱਚ ਆ, ਗੁਰਦੁਆਰਿਆਂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਲਬ ਕਬਜ਼ਾ ਕਹਿ ਲਓ ਜਾਂ ਜੋ ਵੀ ਹੈਗਾ ਆ ਜੀ, ਤੇ ਉਹ ਤਾਂ ਆਪ ਹਿੰਦੀ ਬੋਲਦੇ ਆ। ਤੇ ਜਿਹੜਾ ਤੁਸੀਂ ਵੀ ਕਿਹਾ ਸੀਗਾ ਕਿ ਜੇ ਹਿੰਦੀ ਬੋਲਣਗੇ ਤਾਂ ਉਹ ਜ਼ਿਆਦਾ ਲੋਕ ਸੁਣਨਗੇ, ਪਰ ਉਹ ਤਾਂ ਚੈਨਲ ਦੀ ਆ ਨਾ, ਚੈਨਲ ਜਿਹੜਾ ਆ ਉਹ ਟ੍ਰਾਂਸਲੇਟ ਕਰ ਸਕਦਾ ਥੱਲੇ, ਮਤਲਬ ਸਬਸਕ੍ਰਾਈਬ ਆ ਸਕਦਾ ਆ ਵੀ ਹਿੰਦੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ, ਪਰ ਉਹਨਾਂ ਨੂੰ ਤਾਂ ਪੰਜਾਬੀ ਬੋਲਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਹਾਂ ਇਹ ਪੰਜਾਬ ਦੇ ਲੋਕ ਆ, ਇਹ ਪੰਜਾਬ ਦੇ ਮਤਲਬ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਤਲਬ ਪ੍ਰਧਾਨ ਆ ਜਾਂ ਵਟ ਐਵਰ। ਹੁਣ ਦੇਖ ਲਓ ਆਪਣੇ ਚੰਦੂ ਮਾਜਰਾ ਸਾਹਿਬ ਆ, ਉਹਨੂੰ ਮੈਂ ਜਿੰਨਾ ਕੁ ਨੋਟ ਕੀਤਾ ਉਹਨਾਂ ਨੂੰ ਅੱਧੀ ਪਚੱਧੀ ਆਉਂਦੀ ਆ, ਪਰ ਉਹ ਹਿੰਦੀ ਚ ਹੁੰਦਾ ਮੋਸਟਲੀ ਉਹਨਾਂ ਦਾ, ਏਦਾਂ ਹੀ ਸੇਮ ਮੱਕੜ ਉਹਨਾਂ ਦਾ ਹੁੰਦਾ। ਸੋ ਮੈਂ ਤਾਂ ਇਹੀ ਕਹਿੰਦਾ ਕਿ ਮੈਨੂੰ ਲੱਗਦਾ ਜਿਹੜਾ ਭਵਿੱਖ ਆ ਉਹ ਧੁੰਦਲਾ ਆ, ਬਾਕੀ ਹੋਪ ਸੋ ਚੰਗਾ ਹੋ ਜਾਵੇ ਤਾਂ ਵਧੀਆ ਗੱਲ ਹੈ ਜੀ। ਓਕੇ ਜੀ, ਜੀ ਥੈਂਕ ਯੂ ਵੈਰੀ ਮਚ ਜੀ। ਓਕੇ ਜੀ, ਸਵਾਗਤ ਹੈ ਜੀ, ਜੀ ਆਇਆਂ ਨੂੰ, ਕਿੱਥੋਂ ਬੋਲ ਰਹੇ ਹੋ ਜੀ? ਹੈਲੋ। ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ ਤੁਸੀਂ? ਹਾਂਜੀ, ਮੈਂ ਕੈਲਗਰੀ ਤੋਂ ਬੋਲ ਰਿਹਾ ਜੀ, ਕਰਮ ਸਿੰਘ ਮੁੰਡੀ। ਕੀ ਕਹਿਣਾ ਚਾਹੁੰਦੇ ਹੋ ਜੀ, ਪੰਜਾਬੀ ਭਾਸ਼ਾ ਵਿਕਾਸ ਕਰ ਰਹੀ ਹੈ ਤੇ ਖਾਤਮੇ ਵੱਲ ਜਾ ਰਹੀ ਹੈ? ਦੇਖੋ ਜੀ, ਖਾਤਮੇ ਵੱਲ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਜਾ ਰਹੀ ਹੈ, ਪਰ ਜਿੰਨਾ ਕੁ ਪੰਜਾਬੀ ਨੂੰ ਇਸ ਵਕਤ ਇਹਨਾਂ ਆਪਣੀਆਂ ਸਰਕਾਰਾਂ ਤੋਂ ਨੁਕਸਾਨ ਹੋ ਰਿਹਾ ਜੀ, ਉਸ ਤੋਂ ਇਸ ਵਿੱਚ ਵਾਧਾ ਨਹੀਂ ਹੋ ਰਿਹਾ। ਠੀਕ ਗੱਲ ਹੈ, ਬਿਲਕੁਲ ਜੀ, ਕਿਉਂ ਬਿਲਕੁਲ ਵਾਧਾ ਨਹੀਂ ਹੋ ਰਿਹਾ, ਕਿਉਂਕਿ ਜਿੰਨੇ ਵੀ ਸਾਡੇ ਇਹ ਸਰਕਾਰ, ਚਾਹੇ ਬਾਦਲ ਹੋਵੇ ਚਾਹੇ ਕਾਂਗਰਸ ਹੋਵੇ, ਇਹਨਾਂ ਨੇ ਆ ਕੇ ਜਿੰਨੀ ਛੂਟ ਅੰਗਰੇਜ਼ੀ ਸਕੂਲਾਂ ਨੂੰ ਦੇ ਦਿੱਤੀ, ਪੰਜਾਬੀ ਦੇ ਸਕੂਲ ਤਾਂ ਉਹੀ ਰਹਿ ਗਏ ਜਿਹੜੇ ਪਿੰਡਾਂ ਵਿੱਚ ਹੈਗੇ ਵਿਚਾਰੇ, ਉਹ ਕਿੰਨੀ ਕੁ ਪੰਜਾਬੀ ਅੱਗੇ ਪੜ੍ਹ ਲੈਣਗੇ ਤੇ ਕਿੰਨਾ ਕੁ ਉਸ ਨੂੰ ਵਧਾ ਲੈਣਗੇ। ਮੇਰਾ ਖਿਆਲ ਹੈ ਆਉਣ ਵਾਲੀ ਜਨਰੇਸ਼ਨ 'ਚ ਮੈਨੂੰ ਤਾਂ ਇਹ ਨਹੀਂ ਲੱਗਦਾ ਵੀ ਕਵੀ ਵੀ ਸਾਡੇ ਪੰਜਾਬੀ 'ਚ ਆ ਜਾਣਗੇ, ਜਿਹੜੇ ਹੁਣ ਪੁਰਾਣੇ ਵਿਚਾਰੇ ਉਹਨਾਂ ਦੀਆਂ ਲਿਖਤਾਂ ਅਸੀਂ ਪੜ੍ਹਦੇ ਹਾਂ। ਹਾਂਜੀ, ਬਿਲਕੁਲ, ਸ਼ੁਕਰੀਆ ਜੀ, ਤੁਹਾਡੀ ਗੱਲ ਬਿਲਕੁਲ ਜਾਇਜ਼ ਆ, ਮਿਹਰਬਾਨੀ ਜੀ, ਥੈਂਕ ਯੂ ਵੈਰੀ ਮਚ, ਥੈਂਕ ਯੂ।
ਦੋਸਤੋ ਅਸੀਂ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਤੇ, ਬਹੁਤ ਸਾਰੀਆਂ ਕਾਲਸ ਸਾਨੂੰ ਆਈਆਂ, ਬਹੁਤਿਆਂ ਨੇ ਇਹੀ ਚਿੰਤਾ ਪ੍ਰਗਟ ਕੀਤੀ ਹੈ ਕਿ ਪੰਜਾਬੀ ਖਤਮ ਹੋ ਰਹੀ, ਚਿੰਤਾ ਜਾਇਜ਼ ਆ। ਹਾਲਾਂਕਿ ਕੋਈ ਏਡਾ ਵੱਡਾ ਖਤਰਾ ਪੰਜਾਬੀ ਨੂੰ ਦਿਖ ਨਹੀਂ ਰਿਹਾ ਜਿੱਦਾਂ ਕਿ ਯੂਨੈਸਕੋ ਦੀ ਰਿਪੋਰਟ ਦਾ ਰੌਲਾ ਪਿਆ ਸੀ ਪਿੱਛੇ ਜਾਏ ਕਿ ਇਹ ਖਤਮ ਹੋ ਜਾਣੀ ਆ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਅਸੀਂ ਵੀ ਉਹਨਾਂ ਗੁਆਚਣ ਵਾਲੀਆਂ ਭਾਸ਼ਾਵਾਂ ਦੇ ਵਿੱਚ ਬਹੁਤ ਜਲਦੀ ਸ਼ਾਮਲ ਹੋ ਜਾਵਾਂਗੇ। ਇਹ ਬਹੁਤ ਵੱਡਾ ਮੁੱਦਾ ਆ ਪੰਜਾਬੀਆਂ ਦਾ, ਬਹੁਤ ਵੱਡੀ ਚਿੰਤਾ ਆ ਜਿਹਨੂੰ ਕੋਈ ਵੀ ਸਰਕਾਰ, ਕੋਈ ਵੀ ਪਾਰਟੀ ਆਪਣੇ ਮੁੱਖ ਏਜੰਡੇ ਦੇ ਉੱਤੇ ਲੈ ਕੇ ਨਹੀਂ ਆ ਰਹੀ। ਪੰਜਾਬੀ ਜਿਉਂਦੀ ਆ ਤਾਂ ਅਸੀਂ ਜਿਉਂਦੇ ਰਹਾਂਗੇ, ਨਹੀਂ ਤਾਂ ਸਾਡਾ ਵਿਰਸਾ, ਸਾਡਾ ਧਰਮ, ਇਹ ਭੁਲੇਖੇ ਨੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਅੰਗਰੇਜ਼ੀ 'ਚ ਅਨੁਵਾਦ ਕਰਕੇ ਉਹਦਾ ਮਤਲਬ ਸਮਝ ਲਓਗੇ। ਇਹ ਬਹੁਤ ਵੱਡੇ ਭੁਲੇਖੇ ਨੇ, ਪੰਜਾਬੀ ਦਾ ਜ਼ਿੰਦਾ ਰਹਿਣਾ ਬਹੁਤ ਜ਼ਰੂਰੀ ਆ, ਇਹਦੇ ਲਈ ਯਤਨ ਹੋਣੇ ਚਾਹੀਦੇ ਨੇ। ਇੱਥੇ ਹੀ ਅਸੀਂ ਅੱਜ ਦੇ ਇਸ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਸੋਮਵਾਰ ਇਹੀ ਪ੍ਰੋਗਰਾਮ ਜਿਹੜਾ ਸਾਡੇ ਟੋਰਾਂਟੋ ਸਟੂਡੀਓ ਤੋਂ ਤੇਜਵੀਰ ਦੋਗਾਹੋਰੀ ਲੈ ਕੇ ਹਾਜ਼ਰ ਹੋਣਗੇ, ਅਤੇ ਬਹੁਤ ਜਲਦੀ ਕੰਵਰ ਸੰਧੂ ਜੀ ਇਸ ਪ੍ਰੋਗਰਾਮ ਵਿੱਚ ਫਿਰ ਹਾਜ਼ਰ ਹੋਣਗੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨਗੇ। ਅਲਵਿਦਾ ਦੋਸਤੋ।